ठंडा डाक वाले दिन करते जाते जाते हुए कबूतर कभी डाक वाले दिन ठंडा नहीं होंगे। अच्छा नहीं कबूतर उड़ान लगे ठंडा उड़ान लगे रात को तुसी गर्म करना सवेरे उन्हें ठंडिया करके डाल करके पानी दे के डाना पैना तुम। अच्छा यह पढ़ी लिखी गल है जेडे को नाली बंदे ने ना उन्होंने बंद वास्ते दो चीज़ा जेडे लोग कहें कबूतर लिया एसी थले रख दो भी बेकार जे मर जाएगा कबूतर वो कबूतर पैरों से नहीं आएगा कबूतर अंदर बंद खुडे च जाएगा तो कबूतर अपने वजूद में छेगा फिर पानी खिंचेगा दाना पानी उन्हें उदो खिंचना है जो बिल्कुल उन्हें गर्म हो जाना अंदर दरवाजा गुम्मे च अंदर लग जाना गुम्मे च लगना किसम का छड के आवे कबूतर कभी कबूतर मुक के ना आवे 90% कबूतर मुक के आते हैं जोड़ा कबूतर जिसम छड के आएगा ना मोटा ताज़ा आएगा वो अगो हिट देगा थोड़ा अपना जिसम रख के मोटा रख के आवे जिन्हों तुम उन्होंने फोका कर दिता तो पिछे की रह गए कबूतर छोटे वजूद का नहीं होगा जिदी 3 इंच की हड्डी है कबूतर शाम बह रहे। सलाम अलैकुम जी नाज़िम की हाल चाल है तमाम दोस्तों का मैं तुहाडा सज्जन मित्र अरबाज सादिक अज असी शादरा च मौजूद हाँ बड़ी खूबसूरत पर्सनैलिटी कोल बड़े नफीस और बड़े हम्बल इंसान और बड़े ग्रेट उस्ताद उस्ताद जबार जारा साहब माशाल्लाह शिदरे की पहचान ने और इस इलाके दे विच तकरीबन बचपन तो माशाल्लाह 40+ इन्हां दी एज हो गई और बचपन तो कबूतरबाजी दे नाल मुंसलिक है गए ने और बड़े अच्छे लैवल ते इन्हां ने कबूतरबाजी की है। लाहौर का कोई ऐसा टूरनामेंट नहीं होएगा लाहौर शिदरे का कोई ऐसा कप नहीं होएगा जिन्हां दे विच इन्हां दी एंट्री ना होई हो या इन्होंने किसी प्लेयर नू जितया ना होए तकरीबन ऑल ओवर लाहौर ना जिन्हें वड्डे घर ने छोटे घर ने सारे ना बाजी और जित हार ते एक पार्ट ऑफ द गेम हैगा और माशाल्लाह बड़े अच्छे इंसान ने कबूतरबाजी नू जानते ने कबूतरबाजी नू प्रोपर जानते ने हत्थी करते ने और प्रैक्टिकल इन्हों का बहुत अजीम हैगा बड़ा वड्डा प्रैक्टिकल हैगा दोस्त बाप की टीम बड़ी अच्छी हैगी फिर इन्हों के शागिर्द माशाल्लाह बड़े अच्छे कंपीटीटर हैगे ने कप्पां दे विच भी बाजियां दे विच भी जिहड़ा ना सब तो मशहूर दो चार शागिर्द होए ने उस्ताद मलक मानी कच दा गलास और मोनी रोडल गुलाम हुसैन धागे वाला इस किस्म दे इन्हां दे हाई लैवल दे शागिर्द हैगे ने और इन्हां दा शौक भी बड़ा हाई लैवल दा हैगा ऑल ओवर पंजाब च भी इन्हां ने हर किस्म दा टूरनामेंट खेडिया आ और जितया भी होया जेड दे विच भी आंदे रहे ने जी जी माशाल्लाह साल जेड दे विच प्यारियां दे विच भी माशाल्लाह मास्टर हैगे ने कबूतर दी ट्रेनिंग दे बारे ना भी मुकम्मल जानदे ने ब्रीडिंग भी ते अज दा जिहड़ा इंटरव्यू होएगा बड़ा इंटरस्टिंग होएगा बड़ा इनफॉर्मेटिव होएगा साडे नाल इत्थे बड़े दोस्त बाप बैठे होए ने सारयां दा तारफ भी करवावांगे ते अज तुहानूं इक नवां रुख मिलेगा इस इंटरव्यू दे विच एक नवी इनफॉर्मेशन मिलेगी तो चलिए उस्ताद नाल ते गुफ्तगू आगाज़ करिए। अस्सलाम वालेकुम सर जी। जी वालेकुम सलाम उस्ताद मोहतरम की हाल चाल है। अलहमदुलिल्लाह जी उस्ताद मोहतरम माशाल्लाह तुहाडे बड़े खूबसूरत दोस्त भरा सज्जन बैठे ने सॉरी उस्ताद जिहड़े नाल ही बिल्कुल बैठे ने उस्ताद लड्डू लड्डू साहब माशाल्लाह ए भी इत्थे दे मशहूर मरूफ उस्ताद ने और बड़े अरसा दराज तो बल्कि तकरीबन 35-40 साल तो उत्ते ही हो गया होना उस्ताद जी इन्ना अरसा हो गया इन्हों भी कबूतरबाजी करते और माशाल्लाह बड़े अच्छे रिजल्टेड और मिलके दोनों भरा सीनियर जूनियर कह लो भरा कह लो इन्हों बाजी मेकर कह लो मिलके शौक कर रहे हैं और मतलब कि एक बड़ी खुशाइन गल है कि साढ़े शौक दे विच कि चार बंदे चार भरा मिल के बैठे हुए हैं मोढ़ा दे मोढ़ा नाल ला के यही इन्हों की कामयाबी का राज है मेरे बड़े अच्छे बचपन दे दोस्त ने नाल मेरे चाचा जी बैठे हुए ने मेरे नाल ही शौक करदे ने परे मेरा शागिर्द बैठा होया ठीक है ए मेरे दोस्त ने अली भाई मुर्तजा भाई इन्हों का भी कबूतरबाजी नहीं लैन देन करते ही रहते हैं माशाल्लाह काफ़ी सर जी माशाल्लाह शिदरे दे विच तुसीं वक्ता पाया है और माशाल्लाह हर प्यारियां दे विच हर सीजन दे विच जिहड़ा मर्जी मौसम होए तुहाडे इनामात और तुहाडी परफॉर्मेंस कंसिस्टेंस रहिंदी है तो कितनी देर का शौक करते पे हो सर जी जदों दी होश संभाली कबूतरबाजी च असीं छोटे छोटे सी जदों उस्ताद सी ओ बट साहब सी
पाकिस्तान के बड़े नामवर उस्ताद से, उन्होंने छत साडे घर के बिल्कुल सामने, असं उन्होंने कबूतर चुके लै जाते होंगे, फिर वो साढ़े मगर मगर होंगे, असं उन्होंने छत तो कबूतरबाजी सीखनी शुरू की है। 40 साल उम्र हो गई है कबूतरबाजी ही कर, और आर ओनर है नहीं कि खाली असं जोड़ा लाना, असं कबूतर भी उड़ाने जाने, अगर किसी ने बाजी लगते थे कबूतर अच फड़ के दस देंगे सवेरे उड़ेगा कि नहीं उड़ेगा। सही गल है। नयाब साहब का मैं शिगिरद जी बारी साहब मेरे उस्ताद ने, नयाब बहादुर पार्टी ना साडा तलक है, और इंशाल्लाह पंजाब लेवल तक रुड़ी दा हर सीजन, असू होवे विसाख होवे वन टू वन मुकाबले भी करी देने, मगर जिंदगी नू इंजॉय करी दा, क्योंकि शौक इंजॉय होंदा है। ऐ लड़ाई झगड़े तो असं बड़े चालू, मगर शौक असी दबल करी दा, जे किसी को कहने क्या ना शौक तो शौक नू असी पूरा टाइम दे दा। माशाला छत अपनी भी है, शिगिरदां दी भी ने। पिछले साल मेरा शिगिरद गुलाम सैन धागे वाला 3 कप जितया है, 2 मोटरसाइकिल जितया है। इस साल मेरा शिगिरद मानी कच्च का गिलास, पंजाब लैवल तो 19 घरों बाजी सी, 18 घरों उन्होंने विन किया, 1 लाख रुपए वाले कप च एंट्री, 1,70,000 रुपये दी एंट्रियां कराइया पूरे पंजाब, उन्होंने एंट्रियां वापस लीतियां ने। वाह। तो वन टू वन मुकाबले ही जेडे सारे लोगों को जीते ने। क्या बात है, अच्छे घर शौक किया, नहीं कि लोकल बंद ना। अच्छा शिदरे च ऐसे किहड़े हैवी उस्ताद ने, क्योंकि मैं तो लाहौर दा और मैंने लाहौर दे ज़्यादा पता है, या पंजाब लैवल से जो मीडिया से आ गए या चैंपियंस हो गए उन्हों का तो मैं पता है, लेकिन इस पासे मैं बाकी हकीकतन तुम दसना कि मेरा इंट्रस्ट ही नहीं सी। ते मैं हूँ क्योंकि आया इतने की मशहूर मरूफ शख्सियात कि हुई ने जेडे तो बाजी पहले जे पिछले से ना पिछले उस्ताद उन्होंने उस्ताद फियो भट साहब से, जेडे कि पाकिस्तान के एक नामवर उस्ताद से, उन्होंने ना तो पार्टी चलती थी उस्ताद फियो भट साहब के नाम। उन्होंने बाद हूँ हर बंदा ही तुम्हें पता है पाकिस्तान के हर जिन्हें घर दाना पाना तो खुद उस्ताद बन के बैठा होंगे। तो जेडे बाजी मेकर ने मिट्टी खाने का बहुत जबरदस्त नाँ है, बड़े अच्छे प्लेयर ही गए हैं, बड़े अच्छे खिलाड़ी ही गए हैं। उस तो इलावा आस पास साढ़े होर भी बड़े बड़े अच्छे खिलाड़ी ने, किसी का नाम लवेंगे मुनासिब नहीं गा, मगर बड़े बड़े अच्छे खिलाड़ी छदरे से गए। अच्छा इतने लाहौर लैवल से भी तुम उड़ते हो, पंजाब लैवल तक, पंजाब लैवल तक भी उड़े? अच्छा पंजाब लैवल तक उड़े हैं। ज़्यादा रुझान हैगा लोगों का पंजाब वल? बेसिकल पंजाब लैवल दे इस तरह होंगे कि तुम एंट्री कराती, तुम्हें यही नहीं पता होंगे कि पखर कि छत बैठी पई है जी आ गई अगे। 480 छतों का कप उड़ रहा, 580 छतों का कप उड़ रहा, वह पता नहीं चलता। तुम लाहौर च 500 छत निकलन दी हूँ, तो 500 छतों के निकल के अगे आना बड़ा औखा जहा पीरियड हो जाता है। तो हूँ इलाके जड़े ने एक इलाके के 8-8, 10-10 कप हो रहे होंगे, तो जिस तरह का वक्त आ गया तीन कप हो रहे, एक महल्ले च एक एक गली भैन कप हो रहा हूँ, तो हर जगह के उत्ते लोग समझ लवो कि गल करो तो डांग बार। सही गल, हूँ तो हर बंदे को कबूतर ने अच्छे तो अच्छा कबूतर आ गया, वड्डे उस्तादा ने छोटे उस्तादा या अगो जो नवी जनरेशन आ रही उन्होंने इन्ने अच्छे कबूतर दिखा दिते ने कि वो छड़दे ने, हूँ तो गेम ही शाम की 7 बजे बिठा के भी बंदा कहता यार हूँ किसी का फोन नहीं आना कि साडा बह गया। सही गल, तो बह जाते चार पाँच घर बाजी 7 बजे बिठा के भी हर गए। अच्छा मुकाबला जात लाहौर लैवल तो कि होंगे रहे जो वड्डिया छत्ता ने? यार नाम लेना मुनासिब नहीं गा, पर मेरे ख्याल मैं नहीं तुम पूछ रहा हरे हो जीते हो, मैं कह रहा वैसे इस साल तो तकरीबन मैं काफ़ी सारे दिन लाहौर मत मारे ने, लाहौर कलंधर से साढ़े लाहौर की किसान नाम ने साडा, उन्होंने मुकाबला होया बड़ा मज़ा आया, असी मज़े ना जीते हैं। क्या बात, और उन्होंने भी बड़ा सानू मज़ा आया, उन्होंने कहा यार मज़ा आया तुहाडा शो करना, मगर छदरे चो निकल के अच्छे खिलाड़ियों का मुकाबला किया साडे वास्ते ते बड़ी ऑनर वाली गल है। इत्थे दी फिजा फर्क हैगी लाहौर नालों कि नहीं? नहीं पाए, कोई बंदा कहे ना जी लाहौर होर मौसम है तो इत्थे होर मौसम है, वह झूठ ही गा जी, हर जगह पर गर्मी पैंती है। जे कोई कहे ना जी फलानी जगह पर गर्मी नहीं पैंती, हर जगह पर मौसम 3-3 अंगड़ाइया दिन च लैंदा, एक बुला आ जाए तो वह भी बड़ा खतरनाक होंगे, ना आए तो सारा दिन मौसम मजेदार ही होंगे। साई तुसी इस बारे की कहें? देखो जी जी उस्ताद हर ने गल की है बड़ी अच्छी की है कि मौसम का जोड़ा हिसाब किताब है वह इस तरह ही है कि जो शहर के बच्चे वो इस तरह ही है, जो छदरे बच्चे वो भी इस तरह ही है। मसले मसाइल सारे इको जे ने, इको जे। अगर कोई कहे ना यार मेरा अज कबूतर बड़ा सोहना आ रहा है तो 2 इल आई तो अंजनू चला गया, मसले मसाल सारे बुला चलता है, कबूतर पता नहीं उन्हें कबूतर छाते लगन लगा होंगे ध्यान मारो तो पता लगता है जो मरीज को फोन आ गया जी आज लाइज बुला मौसम इला काम उत्ते बला आलम कि बुला है, मगर सारे इको जहा मौसम नसीब अपने अपने नसीब अपने अपने अगो पिछो कबूतर उड़ते हैं बाजी वाले दिन ज्यादातर नसीब ही उड़ते, और हर बंदा जिन्हें रखे ना प्लेयर होंगे किसी को तुम कमजोर ना समझो कि मैं इंज जित लेना, ना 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 कबूतरबाजी ना पंगा लड़ना पैंदा, नींद खराब करनी पैंदी, सवेरे 4 बजे उठना पैंदा,
ਰਾਤੀ 12 ਵਜੇ ਸੌਣਾ ਪੈਂਦਾ, ਬੱਚੇ ਵੀ ਘਰ ਲੜ ਰਹੇ ਹੁੰਦੇ ਨੇ ਕਿ ਟਾਈਮ ਹੀ ਨਹੀਂ ਦੇ ਰਹੇ, ਬੁੱਢੇ ਵੀ ਲੜ ਰਹੇ ਹੁੰਦੇ, ਬੱਚੇ ਵੀ ਲੜ ਰਹੇ। ਕਬੂਤਰਬਾਜ਼ੀ ਦਾ ਰੂਲ ਹੈ ਨਾ ਭਾਇਆ, ਅਗਰ ਤੁਸੀਂ ਹੁਣ 12 ਮਹੀਨੇ ਕਬੂਤਰਾਂ ਨੂੰ ਦਾਣਾ ਪਾਇਆ, ਜੇ ਤੁਸੀਂ ਕਬੂਤਰਾਂ ਨੂੰ ਟਾਈਮ ਨਹੀਂ ਦਿਓਗੇ ਤੁਸੀਂ ਥੱਲੇ ਲੱਗ ਜਾਓਗੇ। ਹਾਂ ਸਹੀ ਗੱਲ ਹੈ, ਮਿਹਨਤ ਤੁਹਾਨੂੰ ਕਰਨੀ ਪਏਗੀ, ਮਿਹਨਤ ਸਾਰੇ ਹੀ ਕਰਦੇ ਨੇ। ਜਦੋਂ ਇੱਕ ਟੀਮ ਵਰਕ ਬਣ ਜਾਂਦਾ ਤਾਂ ਮੈਂ ਜ਼ਰਾ ਹੁਣ ਦੇਖਿਆ ਕਿ ਹੁਣ ਮੇਰਾ ਟਾਈਮ ਘਰ ਜਾਂਦਾ, ਉਸਤਾਦ ਹੀ ਆ ਗਏ, ਟੀਮ ਵਰਕ ਨਾਲ ਫਿਰ ਤੇਰਾ ਥੋੜ੍ਹਾ ਜਿਹਾ ਮਸਲਾ ਹੱਲ ਹੋ ਜਾਂਦਾ, ਹੱਲ ਹੋ ਜਾਂਦਾ। ਤੇ ਜਿਹੜੇ ਇਕੱਲੇ ਬੰਦੇ ਨੇ ਤੇ ਉਹਨਾਂ ਨੂੰ ਤਾਂ ਭਾਈ ਮੈਂ ਸਲਾਮ ਪੇਸ਼ ਕਰਨਾ, ਇਕੱਲਾ ਬੰਦਾ ਉਹ ਬਾਜ਼ੀਆਂ ਵੀ ਡਾ ਰਿਹਾ ਤੇ ਘਰ ਨੂੰ ਵੀ ਟਾਈਮ ਦੇ ਰਿਹਾ, ਉਹਦੇ ਹੱਥ ਤੇ ਸਮਝ ਲਓ ਸਮੁੰਦਰ 'ਚ ਛਾਲ ਮਾਰਨ ਵਾਲੀ ਗੱਲ। ਸਹੀ ਗੱਲ ਹੈ, ਸਮੁੰਦਰ 'ਚ ਕਹਿਣਾ ਕਿਨਾਰਾ ਲੱਭੋ, ਕਿਨਾਰਾ ਲੱਭੋ, ਬੜਾ ਮੁਸ਼ਕਲ ਹੋ ਜਾਂਦਾ, ਹੱਥ ਪੈਰ ਵੀ ਬੰਨੇ ਨੇ। ਮੇਰੇ ਖਿਆਲ ਦੇ ਮੁਤਾਬਕ 150 ਕਬੂਤਰ ਦੀ ਪਟਾਈ ਹੁੰਦੀ ਹੈ ਹਰ ਸੀਜ਼ਨ, ਹਰ ਬੰਦੇ ਨੂੰ ਤਕਰੀਬਨ ਜਿਹਨੇ ਬਾਜ਼ੀ ਉਡਾਉਣੀ, ਉਹ ਬਾਜ਼ੀ ਵਾਲੇ ਦਿਨ ਸੱਤਵਾਂ ਲੱਭ ਰਿਹਾ ਹੁੰਦਾ ਕਿ ਯਾਰ ਕੋਈ 2 ਵਜੇ ਤੋਂ ਪਾਰ ਵਾਲਾ ਕੋਈ ਸੱਤਵਾਂ ਲੱਭ ਜਾਓ, ਸੱਤਵਾਂ ਕਬੂਤਰ ਲੱਭਣਾ ਬੜਾ ਔਖਾ ਹੋ ਜਾਂਦਾ। ਸਹੀ, ਉਹਦੀ ਕੀ ਵਜ੍ਹਾ ਹੈਗੀ ਹੈ ਕਿ ਇਹੀ ਹੁਣ ਜਿਹੜੇ ਬੰਦੇ ਕਹਿੰਦੇ ਜੀ ਉਸਤਾਦੀ ਨਾਲ ਕਬੂਤਰਬਾਜ਼ੀ, ਫਿਰ 3-4 ਜੋੜੇ ਰੱਖਣ ਕੱਢਣ ਤੇ ਭਾਜੀ ਆ ਸਾਡਾ ਬਾਲਕ ਜੀ, ਲੋਕਾਂ ਨੇ ਬੜੇ ਬੜੇ ਕਬੂਤਰ ਰੱਖੇ ਨੇ ਤੇ ਕਬੂਤਰ ਉਹ ਵੀ ਅੱਗੇ ਨਹੀਂ ਆਉਂਦਾ, ਉਹ ਕਿਹੜਾ ਕੋਈ ਲਾਗੋ ਨਾ ਨੰਗ ਦਾ ਫੜਿਆ ਕਬੂਤਰ ਅੱਗੇ ਆ ਜਾਂਦਾ। ਸਹੀ ਗੱਲ ਹੈ, ਇਹ ਬੜਾ ਸੀਨ ਹੁੰਦਾ, 90% ਇਹੀ ਸੀਨ ਹੁੰਦਾ। ਅੱਛਾ ਤੁਸੀਂ ਵੇਖੋ ਲਾਹੌਰ 'ਚ ਜਿਹੜੇ ਜਿਹੜੇ ਕਬੂਤਰਾਂ ਨੇ ਨਾ ਕੀਤਾ ਨਾ, ਉਹ ਫੜੇ ਹੋਏ, ਉਹ ਫੜੇ ਹੋਏ ਨੇ, ਜਾਂ ਦੜਬੀ 'ਚੋਂ ਆਇਆ ਜਾਂ ਫੜਿਆ, ਹਾਂ, ਤੇ ਜਾਂ ਕੋਈ ਨਾੜੀ ਦੇ ਗਿਆ ਯਾਰ ਮੈਂ ਫੜਿਆ ਸੀ ਤਾਂ ਫੜ ਲਓ ਤੁਸੀਂ, ਲੈ ਲਓ, ਉਹ ਨਾਮ ਵਾਧੋਂ ਭਾਵੇਂ ਆਪਣੇ ਘਰ ਦਾ ਬਣਾ ਲੈਣ, ਲੇਕਿਨ ਉਹ ਕਬੂਤਰਬਾਜ਼ੀ 'ਚ ਘਰ ਵਾਲੀ ਤਾਂ ਗੱਲ ਛੱਡ ਦਿਓ, ਪਲਵਾਉਂਦਾ ਕੋਈ ਹੈ, ਉਡਾਉਂਦਾ ਕੋਈ ਹੈ, ਗੇਮ ਕਿੱਥੇ ਹੁੰਦੀ ਹੈ। ਸਹੀ ਗੱਲ, ਹੁਣ ਮੇਰਾ ਇੱਕ ਉਸਤਾਦ ਭਾਈ ਹੈ ਚਾਂਦ ਭਾਈ ਫੈਸਲਾਬਾਦ ਤੋਂ, ਉਹਨਾਂ ਨੇ ਸਾਨੂੰ 20 ਬੱਚੇ ਭੇਜੇ, ਉਹਨਾਂ 20 ਦੇ ਵਿੱਚ ਸਾਡੇ ਕੋਲ 16 ਬੱਚੇ ਉੱਡ ਰਹੇ ਪਏ, ਤੇ ਜਿਹੜੇ ਸਾਨੂੰ ਬੰਦਾ ਦੇ ਕੇ ਗਿਆ ਸੀ ਨਾ, ਇੱਕ ਹੋਰ ਇੱਕ ਦੋਸਤ ਦੇ ਕੇ ਗਿਆ, ਉਹਨੇ ਕਿਹਾ ਜੀ ਮੇਰੇ ਬੱਚੇ ਛੱਡ ਕੇ ਵੇਖੋ ਜਾਂਦੇ ਨਹੀਂ ਤਾਂ ਲੱਭਾ ਵੀ ਕੋਈ ਨਹੀਂ। ਸਹੀ ਗੱਲ ਹੈ, ਵਾਹ ਵਾਹ ਵਾਹ, ਇਹ ਮਤਲਬ ਕਿ ਰੂਲ ਚੱਲ ਗਿਆ। ਨਹੀਂ ਨਹੀਂ ਰੂਲ ਹੈ ਭਾਵੇਂ, ਕਬੂਤਰਬਾਜ਼ੀ 'ਚ ਪਲਵਾਉਂਦਾ ਕੋਈ ਹੈ, ਡਾਂਦਾ ਕੋਈ ਹੈ, ਅਤੇ ਫੜਿਆਂ ਦਾ ਬਹੁਤਾ ਮਜ਼ਾ ਆਉਂਦਾ ਜੀ। ਆਹੋ, ਫੜੇ ਜ਼ਿਆਦਾ ਉੱਡ ਰਹੇ ਹੁੰਦੇ ਨੇ, ਅਨਾੜੀ ਤਾਂ ਬਹੁਤੇ ਉੱਡਦੇ ਨੇ, ਜਦੋਂ ਬੰਦੇ ਦੇ ਵਿੱਚ ਕਾਰਾਗਰੀ ਆ ਜਾਂਦੀ ਨਾ ਕਿ ਮੈਂ ਉਸਤਾਦ ਆ ਮੈਂ ਡਾ ਹੀ ਲੈਣੇ ਨੇ, ਉਹ ਨਹੀਂ ਉੱਡਦੇ, ਅਨਾੜੀ ਨੇ ਨਹੀਂ ਵੇਖਣਾ ਕਿ ਭਾਵੇਂ ਨੇ ਇਹਦੇ 'ਚ ਕਿਹੜਾ ਪਾਰੇ, ਇਹ ਕਿਹੜਾ ਕਬੂਤਰ ਹੈ, ਫਿਰੋਜ਼ਪੁਰੀ ਹੈ, ਬਾਂਕਾ ਉਹਨਾਂ ਨਾਲ ਛੱਡ ਇਹਨੂੰ ਬਾਹਰ ਡਾਈਏ, ਤਾਂ ਉਸਤਾਦ ਨੇ ਵੇਖਣਾ ਯਾਰ ਇਹਦੇ ਫਿਰੋਜ਼ਪੁਰੀ ਆ ਗਿਆ, ਬੜਾ ਚੰਗਾ, ਇਹਨੂੰ ਅੰਦਰ ਸੂਟ ਮਾਦੀ ਲਾਉਂਦੇ ਨੇ ਬੱਚਾ ਡਾਵਾਂ। ਸਹੀ ਗੱਲ, ਉਹ ਨਹੀਂ ਉੱਡਦਾ, ਜਿਹੜਾ ਵੀ ਬੱਚਿਆਂ ਕੋਲ ਤੁਸੀਂ ਦੇਖੋਗੇ ਕਦੀ ਕਿਸੇ ਬੱਚੇ ਨੇ ਨਹੀਂ ਵੇਖਿਆ ਸੁਰਖਾ ਵੀ ਉੱਡਦਾ ਵੇਖਿਆ, ਕਿਹੜਾ ਰੰਗ ਜਿਹੜਾ ਨਹੀਂ ਉੱਡਦਾ, ਜੇ ਕੋਈ ਕਵੇ ਨਾ ਕਿ ਭਾਵੇਂ ਸਿਰਫ ਟੈਡੀ ਉੱਡਦਾ, ਲਾਲ ਅੱਖਾਂ ਦਾ ਉੱਡਦਾ, ਹਰ ਰੰਗ ਉੱਡਦਾ, ਮੈਂ ਚੱਪੜੇ ਵੇਖੇ ਨੇ, ਜ਼ੀਰੇ ਵੇਖੇ ਨੇ, ਜੌਂਸਰੇ ਵੇਖੇ ਨੇ, ਲਾਖੇ ਵੇਖੇ ਨੇ, ਸੁਰਖੇ ਵੇਖੇ ਨੇ, ਤਾਂਬੜੇ, ਖਤੰਜ, ਮੈਂ ਤਕਰੀਬਨ ਕੋਈ ਐਸੀ ਨਸਲ ਜਿਹੜੀ ਨਹੀਂ ਉੱਡਦੀ ਵੇਖੀ, ਮੈਂ ਦਬਾਜ਼ ਮਮੋਲੇ ਦਬਾਜ਼ ਮੈਂ ਉੱਡਦੇ ਵੇਖੇ ਸ਼ਾਮ ਤੱਕ, ਵਾਹ, ਚੱਪੜੇ ਮੈਂ ਮਕੋਏ ਚੱਪੜੇ ਵੇਖੇ ਨੇ ਉੱਡਦੇ, ਚਾਂਦੀ ਅੱਖਾਂ ਦੇ ਚੱਪੜੇ, ਉਹਨੂੰ ਕਬੂਤਰਾਂ ਦੇ ਵਿੱਚ 101 ਨਸਲ ਆ ਗਈ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਬੂਤਰ ਕਿਹੜਾ ਹੈਗਾ। ਸਹੀ ਗੱਲ ਹੈ, ਫੈਂਸੀ ਬਹੁਤੇ ਆ ਗਏ ਨੇ। ਅੱਛਾ, ਨਾੜੀ ਬੰਦੇ ਦਾ ਰਿਜ਼ਲਟ ਵੀ ਫਿਰ ਅਗਰ ਉਹਦੇ ਪਿੱਛੇ ਅੱਛਾ ਉਸਤਾਦ ਹੋਏ ਨਾ, ਰਿਜ਼ਲਟ ਵੀ ਜ਼ਿਆਦਾ ਅੱਛਾ ਆਉਂਦਾ ਭਾਅ ਨਾ, ਅਨਾੜੀ ਬੰਦੇ ਦੀਆਂ 2 ਚੀਜ਼ਾਂ ਦੀ ਮਾਰ ਹੁੰਦੀ ਹੈ, ਜਿਹੜੇ ਕਬੂਤਰਬਾਜ਼ੀ 'ਚ 3 ਚੀਜ਼ਾਂ ਪੁਆਇੰਟ ਬਿਲਕੁਲ ਵਾਜ਼ਿਆ ਤੌਰ ਦੇ ਉੱਤੇ ਨਜ਼ਰ ਆਉਂਦੇ ਨੇ, ਜਿਹਦੇ ਕੋਲ 3 ਚੀਜ਼ਾਂ ਪੂਰੀਆਂ ਨੇ ਉਹ ਕਬੂਤਰਬਾਜ਼ੀ ਕਰ ਸਕਦਾ, ਉਹਦੇ 'ਚੋਂ ਇੱਕ ਵੀ ਘਾਟੇ ਦੇ ਨਹੀਂ ਕਰ ਸਕਦਾ, ਪਹਿਲੇ ਨੰਬਰ ਦੇ ਉੱਤੇ ਤੇ ਅੱਛਾ ਉਸਤਾਦ, ਅੱਛੇ ਕਬੂਤਰ ਅਤੇ ਅੱਛਾ ਸਾਂਭਣ ਵਾਲਾ, ਇਹ 3 'ਚੋਂ ਇੱਕ ਵੀ ਬੰਦਾ ਤੁਹਾਡੇ ਕੋਲ ਘਾਟੇ ਨਾ, ਸਮਝੋ ਤੁਹਾਡੀ ਕਬੂਤਰਬਾਜ਼ੀ ਅਧੂਰੀ। ਸਹੀ ਗੱਲ ਹੈ, ਮੈਂ ਭਲਾ ਕਿਉਂ ਗੱਲ ਕੀਤੀ ਹੈ, ਅਨਾੜੀ ਬੰਦਾ ਇੱਕ ਤਾਂ ਉਹਨੂੰ ਨਸਲਾਂ ਦਾ ਰਹਿਣਾ ਨਹੀਂ ਪਤਾ ਹੁੰਦਾ, ਨਹੀਂ ਪਤਾ ਹੁੰਦਾ, ਫਿਰ ਉਹਨੂੰ ਇਹ ਜੋ ਪਿੱਛੋਂ ਕਮਾਂਡ ਮਿਲਦੀ ਹੈ ਨਾ ਕਿ ਇਹਨਾਂ ਰੋਜ਼ ਹੀ ਡਾਈ ਹੈ, ਡਾਈ ਜੋ ਮੇਰੇ ਵਾਲਦ ਸਾਹਿਬ ਦਾ ਸ਼ਗਿਰਦ ਹੈ ਸਨੀ, ਬੜਾ ਅੱਛਾ ਮੁੰਡਾ ਹੈਗਾ, ਤਾਬੇਦਾਰ ਹੈ, ਔਰ ਉਹ ਮੁੰਡਾ ਐਸਾ ਹੈ ਕਿ ਉਹ ਸਮਝ ਲਓ ਕਿ ਉਦੋਂ ਅਨਾੜੀ ਹੀ ਸੀ, ਅੱਜ ਤੋਂ 2-3 ਸਾਲ ਪਿੱਛੇ, ਰਿਜ਼ਲਟ ਉਹਦਾ ਬਹੁਤ ਅੱਛਾ ਆ ਰਿਹਾ, ਮੈਂ ਆਪਣੇ ਅੱਬੇ ਨੂੰ ਪੁੱਛ ਲਈ ਤਾਂ ਮੈਂ ਕਿਹਾ ਯਾਰ ਇਹ ਕੀ ਚੱਕਰ ਹੈ ਕਿ ਅਸੀਂ ਵੀ ਉਹ ਦਾਣੇ ਪਾਣੀ ਦੇ ਡਾਏ ਨੇ, ਸਾਡੇ 3-4-5 ਵੀ ਬਹਿ ਗਏ ਨੇ, ਉਹਦੇ ਸ਼ਾਮ ਨੂੰ 6-6-7-7 ਵਜੇ ਬਹਿ ਰਹੇ ਨੇ, ਕਹਿੰਦਾ ਅਸੀਂ ਤਾਂ ਫਿਰ ਕੋਈ ਉਸਤਾਦੀ ਵਿੱਚ ਲਾ ਦਿੰਦੇ ਨਾ ਕਿ ਯਾਰ ਰੋਕ ਲਓ, ਬਦਨ ਇੰਜ ਹੋ ਗਿਆ ਅਤੇ ਕਬੂਤਰ ਅੱਜ ਵੱਗ ਗਿਆ ਅਤੇ ਇੰਜ, ਕਹਿੰਦਾ ਉਹਨੂੰ ਮੈਂ ਜੋ ਕਿਹਾ ਆ ਨਾ ਇਹਨਾਂ ਡਾਈ ਆ, ਰੋਜ਼ ਡਾਈ ਆ, ਕਹਿੰਦਾ ਉਹ ਕਬੂਤਰ ਐਸੇ ਬਣੇ ਨੇ, ਐਸੇ ਸਵਰੇ ਨੇ, ਲੋਹੇ ਦੇ ਕਬੂਤਰ ਨੂੰ ਜ਼ਹਿਰ ਵੀ ਦਿੱਤਾ ਅਤੇ ਉਹ ਘਰ ਆ, ਸਭ ਪੱਕਾ ਕਰਨਾ ਪੈਂਦਾ ਨਾ, ਅਨਾੜੀ ਨੇ ਸਭ ਪੱਕਾ ਕਰ ਲੈਣਾ, ਡੰਡੇ ਮਾਰੀ ਜਾਣੇ ਨੇ, 12 ਵਜੇ ਟਾਈਮ ਲੱਗਾ 12 ਵਜੇ ਡਾਤੇ, 2 ਵਜੇ ਟਾਈਮ ਲੱਗਾ 2 ਵਜੇ ਡਾਤੇ, ਕਾਰੀਗਰ ਨੇ ਸੋਚਣਾ ਪਹਿਲੇ ਇਹਨੂੰ ਪਲਟਾਉਣਾ ਵੀ ਹੈ, ਫਿਰ ਇਹਨੂੰ ਪਾਣੀ ਵੀ ਦੇਣਾ, ਫਿਰ ਡਾਣਾ, ਉਹਨੇ ਨਾ ਪਾਣੀ ਦੇਣਾ ਨਾ ਦਾਣਾ ਦੇਣਾ, ਉਹਨੇ ਡਾ ਡਾ ਕੇ ਏਡਾ ਕੋਈ ਸਭ ਪੱਕਾ ਕਰ ਦੇਣਾ ਕਬੂਤਰ, ਅਤੇ ਇਨਸਾਨ ਵਾਲਾ ਹੀ ਹਿਸਾਬ ਹੈ, ਪਹਿਲੇ ਕੋਈ ਘੰਟਾ ਨੱਸੇਗਾ, ਫਿਰ 2 ਘੰਟੇ ਨੱਸੇਗਾ, ਨੱਸਣਾ ਪਏਗਾ ਤਾਂ ਸਭ ਪੱਕਾ ਹੋਏਗਾ, ਡਾਕਟਰ ਲੋਕ ਕਹਿੰਦੇ ਨੇ ਐਕਸਰਸਾਈਜ਼ ਕਰੋ, ਅਗਰ ਤੁਹਾਡੀ ਐਕਸਰਸਾਈਜ਼ ਹੋਏਗੀ ਤੁਹਾਨੂੰ ਗਰਮੀ ਵੀ ਘੱਟ ਲੱਗੇਗੀ, ਅਤੇ ਜਦੋਂ ਤੁਹਾਡੀ ਐਕਸਰਸਾਈਜ਼ ਨਹੀਂ ਹੋਏਗੀ ਤੁਸੀਂ ਏਸੀ ਥੱਲੇ ਵੜੇ ਰਹੋਗੇ, ਤੁਸੀਂ ਬਲੈਲਰ ਬਣ ਜਾਓਗੇ, ਬਲੈਲਰ ਬਣ ਜਾਓਗੇ। ਅੱਛਾ ਸਾਹਿਬ ਜੀ, ਕਬੂਤਰ ਦੇ ਬਦਨਾਂ ਦੇ ਆਉਂਦੇ ਆ ਅਤੇ 11 ਬਾਜ਼ੀਆਂ 7 ਬਾਜ਼ੀਆਂ ਵਾਲਾ ਬਦਨ, ਇਹਦੇ 'ਚ ਕੋਈ ਡਿਫਰੈਂਸ ਹੈ ਪਿਆਰੇ ਵਾਲੇ ਕਬੂਤਰ 'ਚ ਕੋਈ ਡਿਫਰੈਂਸ? ਇਹਦੇ 'ਚ ਤੁਸੀਂ ਸਿਲੈਕਸ਼ਨ ਕਰਨੀ, ਤੁਹਾਡੀ ਸਿਲੈਕਸ਼ਨ ਨੇ ਕੰਮ ਆਉਣਾ, ਇਹਦੇ 'ਚ
जिहड़े कबूतर रैगुलर उड़ने ने ना वनडे दे जिन्ने वन टू वन उड़ना उहदे आसे औखा हो जांदा फिर वह नस्ली कबूतर ही उड़ता फिर वजूद की पलाई पूरी हो कबूतर पूरे कैंडे च हो फिर कबूतर उड़ता फिर साम बड़ी जरूरी पलाई का भी इन चक्कर पलाई का तो बहुत ज़्यादा चक्कर है दाना टुट बच्चा जी की हड्डी नहीं होगी उन्हें की उड़ना पूरा पलिया होगा तो कबूतर का तो फिर ही मजा आएगा कभी जेड़ से सत्त बजे वाला कबूतर छोटे वजूद का नहीं होगा कि जी की तीन इंच की हड्डी है तो कबूतर शाम बह रहा पूरे तैयार पूरी हड्डी जोड़ता पूरा होगा फिर ही कबूतर उड़ और प्लेल कबूतर उड़ता खुशक कबूतर भी नहीं उड़ता कबूतर भी खंभा ना भरया ही हो तो उड़ता सही गल अच्छा परेल या खुशक कबूतर या लचकदार कबूतर इनका की पैमाना नापन एदा नापन का पैमाना है भावें पानी का भी बड़ा हिसाब तुसी खारा पानी पाई जाओगे दो साल बाद उही कबूतर ताड़ा खुशक हो जाए अच्छा जे कबूतर पानी भी खुशक है पानी की वजह तो भी कबूतर जो सरकारी पानी पीते हैं या फिल्टर का पानी पीते हैं उन्होंने कबूतर की जिंदगी भी डबल होएगी अच्छा तुम नवी गल दसी पानी का भी चक्कर पानी का भी चक्कर है पिंडा दे चले जाओ ना कबूतर दियाँ कबूतर की उम्र दो साल तीन साल होंगी जेड़े क्योंकि असं बंद किए ने उन्होंने विटामिन तो मिलना नहीं हाँ। जिन्हें जमीन पर खुला रहना उन्हें उतों मूँह मार दीवारा दी चो उन्होंने विटामिन भी अपने पूरे कर लेने जी कबूतर पिंजरे च ही चला गया उन्होंने ना विटामिन मिलना ना उन्होंने चज का पानी मिलना ना कैम्श कैल्शियम मिलना वो आस्ता आस्ता सुकदा सुकदा खत्म हो जाएगा दो सीजन तीन सीजन बच्चे पालने बाद सौ जाएगा तर कबूतर भी पानी की वजह तो खराब पानी की वजह पानी तो सब तो मेन चीज खुशक कबूतर तर हो सकता पानी की हो सकता उन्होंने डाइट उस किस्म की कर दौ हूँ पिंडा के लोग सुकी रोटी पाई जाते हैं सालन पा देंगे अलग लोग असी सालन नहीं पा देते मगर सालन से जोड़ा बच्चा पलिया है वो भी बड़ा जबरदस्त पाल जोड़े लोग घर रखे ने पहले लोगों को कितने होंगे वेड़िया कच्चिया खुडे कच्चे कबूतर हर चीज़ कच्ची हूँ पक्के खुडे हूँ तो पक्के खुडिया भी लोग नहीं छड़ भी ला जाते तोड़ के सही गल है अच्छा पानी का भी चक्कर पानी फिर विटामिन हर चीज हर चीज़ अलग देखा जाए गर्मी लोग देखते ना कबूतर कि ठंडिया करना वो काला पानी लैके उस्ताद हटिया गया कोई काला पानी नहीं हुंदा सारे उस्ताद जिन्हें भी ने मेडिसिन इस्तेमाल कर देने मगर वो हर तरीका अपना अपना कोई दुध च कर रहा है कोई अर्क च कर रहा है कोई कितने कर रहा है कोई कितने कर रहा हर तरीका एक ही है गोलियां उही पांच सत्त दस ही होंदियां बस उन्होंने तुम घाटा वाधा करना जिते तुहाडा हथ बह गया उत्थे तुसी उस्ताद जी जिते ना बैठिया तो ना ठंडे पानी या ठंडा करना कबूतर नूं इह तकरीब इह जिहड़ी है सारा सिस्टम है कामयाब है ज़ाहरी गल है भाई गर्मी च कबूतर सवेरे तुसी जान लगे ठंडा पानी देना तो फिर ही उन्हें गर्मी उड़ना कबूतरबाजी है ही गर्मी की सियाल दे विच ते कबूतर नूं तुसी कुछ नहीं करना ना असू की कबूतरबाजी हो रही वसाख की जेठ की कबूतरबाजी हो रही जेठ च मुश्किल हो जाती एक बार कबूतर सत्त बजे बैठा अगो नहीं कबूतर तुसी डा सकते डकते वेट पूरा करोगे तो डाओगे फिर दोबारा तुसी उत्ते आना तो फिर कबूतर उत्थे तक ले जाना भी काम बनता नहीं तो ठंडा डक वाले दिन करदे जांदे जाते हुए कबूतर कभी डक वाले दिन ठंडा नहीं होंगे अच्छा नहीं कबूतर उड़ान लगे ठंडा उड़ान लगे रात को गर्म करना सवेरे उन्होंने ठंडिया करके डा करके पानी दे के डाना पैना अच्छा यह पढ़ी लिखी गल है जेडे को नाड़ी बंदे ने ना उन्होंने बंद दो चीज़ा फिर तो पहले अगर जो डक दाड़ दी बाजिया नहीं ना है जो वन टू अगर वसाख या प्यारे उड़ाने तो उस लोग दुध का इस्तेमाल खट्टे का इस्तेमाल करते रहते हैं जोड़ा कबूतर जेठ हेच उड़ा फिर सवेरे पानी दे के डाना ठंडा करके उड़ना कबूतर अच्छा इस तो इलावा नहीं इस तो इलावा बड़ी वड्डी दिमाग की गेम हैगी है कि जो कबूतर ने दो बजे तीन बजे चार बजे पाँच बजे छे बजे बहना है ना तो उस्ताद थले बैठा ही हो नहीं कि यार मैं रोटी खाव तो उस तो बाद कबूतर सामना तो वह भाजी सामभ्या नहीं गया तो मुद्दा हो गया जिथे थोड़ी जी कुताई होगी सवेरे उन्हें कोई नहीं उड़ना है हाँ भाई स्टाक का तो जानवर है बेचारा इन्ना को छोटा जहा जानवर इन्ना को बेचारा दिमाग इन्ना को दिल ओनू फिर बारह तेरह घंटे गर्मी के बेच अच्छा सर जी असं यह भी वेख्या जोड़े लोगों ने डक वाले दिन ठंडा किया उन्हें कबूतर भी उड़े ने ए कि तो अगर गल कर 90% मैं देखा जुड़ जाएंगे कबूतर अच्छा फिर या उड़ान लगे गर्म करे क्योंकि रात को तो उन्होंने गर्म करना ही करना रात को गर्म करना सवेरे उड़ान लगे ठंडा करे अगर डक वाले दिन कबूतर ठंडा करेंगे कबूतर पोट भी रोक सकता गर्क हो जाएगा देखो कबूतरबाजी अपनी अपनी है जेडे लोग सालन असी लोग सालन खाने ना हूँ तुम उत्तर यकदम ठंडा पानी पी लो डॉक्टर मना कर देने वो इस वास्ते मना कर देने घ्यो जो ठंडे पानी में जम जाता जो नाड़ा के घ्यो जम जाता 90% बंद दिल ही बंद होंगे वाल बंद हो गया होंगे तो वाल ही ने ना बरीक बरीक मगर वो जो ठंडा पानी पीते अंदर घ्यो जमद थिंदा जमद तो फिर बंदा बीमार होंगे जानवरों का भी यही हिसाब है ठंडा नहीं कबूतर भाएं मुत दिल ही उड़ता रात में गर्म करो सवेरे ठंडा जी उस्ताद ने गल की कबूतर असूल उस्तादा का यही है
कि उन्हें सवेरे जान लगे ठंडा किया जाए। जो तुम रात को ठंडा कर दिया सवेरे तो वह जुड़िया होना उन्हें तो कितने जोर ही नहीं लगेगा, जोर ही नहीं लगना। अजय सवेरे भौंक एडे शाम पैंता सी कबूतर पूरा हफ्ता देखो शाम बैठा है तो यह सवेरे बह गया कबूतर भौंक यार बड़े रुपये लगे इसमें यार। गलास ठंडे पानी का कभी ना कोई ठंडी चीजा पा के गलास पी लेना जिसम दर्द करना शुरू हो जाए। आहो तुसी अगर सौ जाओगे उठोगे जिसम दर्द करता है जोड़ लग जाएंगे। जानवरों का भी यही हिसाब बंद खुडिया कबूतर क्यों डकते हैं कि यार हवा ना लगे कबूतर सवेर तक सैट रहे। हाँ जो तुम कहो डक वाल दिन ठंडा डक वाल दिन तो मैं नहीं कभी देखा भी नहीं किसी ने तो हो सकता उस्ताद करते हो जी लोगों को भली तो भली गेम है 44 टेंपरेचर 45 पै रहा है कबूतर साढ़ा 2 बजे बैठा है किन्ना टेंपरेचर है कि बंदा बाहर देख नहीं सकता कबूतर आया है कबूतर नू अपनी होश नहीं की असी उन्हूं कहने कि यार इन्हू दम ते ला दियो साड़ी जिहड़ी अपनी गेम है दम ते ला दियो कि चौल दम ते किस तरह लाई दे ने उन तक तरीके नाल असी खुडे जे इन्ना खुडा गर्म है असी उन्हूं बंद कर देना खुडे नू उन्हूं दम ला दिता है ठीक 5 मिनट बाद जाना उन्हूं जिहड़ा असी पानी बनाया है अपना उन्हें 5 cc दे देना है आप नहीं उन्होंने पीन देना उन्हें 5 मिनट बाद जाना उन्हें 5 मिनट बाद पानी वो खिंच लेना जोड़ा असी अपना बनाया हर बंद का तरीका कर अपना असी 5 मिनट बाद जाना 5 cc और दे देना पानी वो खिंच गया उन्होंने उस तो बाद बार कर देना है दौरी वे अगे रख देनी ला पुत्र पी। अच्छा आए कबूतर एकदम जरा माहौल गर्म दें गर्म कबूतर उड़ के आया कोई गल राजमा पानी दे राजमे पानी ना भी खा जाए दोबारा खराब होंगे ऐसे वजह कुछ लोग गाइड गलत कर दे अगर किसी ने तुम शिगिर्द किया उन्होंने दसना भी बंद है कि यार नहीं इस चीज़ को तू इस तरह करना अगर वो ताड़ा शिगिर्द साल ताड़े को रहा ना सीख के जाए अगर 6 महीने बाद यार मैं फलाने बंदे को सीखा यह काम किया सही गल है नारी बंदे नू भी तुसी दसोगे ना वो भी सीख जाएगा। अच्छा 90% लोग नवे नवे बेच आ रहे हूँ जिसे को घर जो बंदा अच्छे पैसे वाला है उन्हें घर डेरा बना लिया 2-4 कबूतर रख ले तो 4 मुंडे नाल रख ले तो कबूतरबाज बन जाए वो कबूतरबाजी नहीं है जमांदरू कबूतरबाज ही कबूतरबाज होंगे ब्लड बेच ही कबूतरबाजी होंगी जरा कबूतरबाज होगा चिड़िया ना कुत्तिया ना बकरिया ना बकरे ना सारे का शौक होगा। सही गल की कुत्तिया का कुकड़ा बहुत शौक हर शौक मजा मुजा का भी हर चीज का शौक होगा वजह है ना कि शौक जी जानवर हूँ जो बंद खाली कबूतर का शौक होगा उन्होंने किसी और चीज़ का ए नहीं हो सकता उन्होंने बकरा जिथे सोना लगेगा ब्रेक ला के खड़ो के वेखेगा बकरा जो कितने कुत्ता सोना नजर आएगा कुत्ते भी देखेगा जो बंद जानवर ना प्यार करता नरम दिल बंदा होगा वाह वाह ਸਾਡੀ ਆਪਣੀ ਆਦਤ ਸੀ ਅਕਸਰ ਵੇਚ ਰਹੇ ਉਹ ਬੱਕਰਾ ਵੀ ਜਿਹੜਾ ਬੰਦੇ ਨੂੰ ਸ਼ੌਕੀਨ ਕਬੂਤਰਾਂ ਦਾ ਸ਼ੌਕੀਨ ਹੋਏਗਾ ਨਾ ਬੰਦੇ ਨੂੰ ਕਦੀ ਬਿਮਾਰੀ ਨਹੀਂ ਲੱਗੇਗੀ ਕੋਈ ਸਹੀ ਗੱਲ ਹੈ ਉਹ ਬੰਦਾ ਜਿੱਥੇ ਵੀ ਤੁਸੀਂ ਵੇਖੋਗੇ ਹੈਪੀ ਹੋਏਗਾ ਤੇ ਜਿਹੜੇ ਵਿੱਚ ਰਲ ਮਿਲ ਜਾਣਗੇ ਉਹ ਕਬੂਤਰਬਾਜ਼ ਨਹੀਂ ਹੋਣਗੇ ਤੇ ਉਹ ਤੇ ਫਿਰ ਕਬੂਤਰਬਾਜ਼ ਹੋਏਗਾ ਤੇ ਸ਼ੌਕੀਨ ਹੋਏਗਾ ਹਾਲਾਂਕਿ ਉਸਤਾਦ ਛਾਮਾ ਲਾਹੌਰ ਦਾ ਇੱਕ ਨਾਂ ਉਹਨਾਂ ਕੋਲ ਥੋੜ੍ਹੀ ਜਿਹੀ ਜਗ੍ਹਾ ਸੀ ਉਹਨਾਂ ਨੇ ਉੱਤੇ ਵੀ ਬੱਕਰਾ ਭੇਡਾਂ ਰੱਖੀਆਂ ਹਾਲਾਂਕਿ ਉੱਥੇ ਬਹਿਣ ਦੀ ਜਗ੍ਹਾ ਨਹੀਂ ਸੀ ਉਹਨਾਂ ਨੇ ਭੇਡਾਂ ਰੱਖੀਆਂ ਕੋਈ ਸ਼ੌਕ ਸੀ ਨਾ ਉਹਨਾਂ ਨੂੰ ਤੇ ਇਹ ਬੜੇ ਕਬੂਤਰਬਾਜ਼ ਨੇ ਇੱਕ ਨਹੀਂ ਮੈਂ ਵੇਖਿਆ ਜਿੱਥੇ ਵੀ ਤੁਸੀਂ ਜਾਓਗੇ 90% ਡੇਰਿਆਂ ਦੇ ਕਬੂਤਰ ਹੋਣਗੇ ਨਾ ਤੇ ਮੱਝਾਂ ਵੀ ਹੋਣਗੀਆਂ ਕੁੱਤੇ ਵੀ ਹੋਣਗੇ ਦਿਲ ਵਾਲੇ ਬੰਦੇ ਹੋਣਗੇ। ਅੱਛਾ ਉਸਤਾਦ ਜੀ ਜਦੋਂ ਅਸੀਂ ਨਾਗੇ ਵਾਲੇ ਦਿਨ ਸੁਬਹਾ ਕਬੂਤਰਾਂ ਨੂੰ ਖੁਰਾਕ ਪਾਣੀ ਖੁਰਾਕ ਦਾ ਕੀ ਮਿਜ਼ਾਜ ਹੋਣਾ ਚਾਹੀਦਾ ਫਿਰ ਦੁਪਹਿਰ ਨੂੰ ਦਾਣਾ ਵੀ ਪਾਉਣਾ ਕੁਛ ਲੋਕ ਨਹੀਂ ਵੀ ਪਾਉਂਦੇ ਖੁਰਾਕ ਪਾਉਂਦੇ ਨੇ ਭੋਰੇ ਪਾਉਂਦੇ ਨੇ ਲੇਕਿਨ ਇਹ ਜਿਹੜੀ ਡੱਕ ਵਾਲੇ ਦਿਨ ਦਾ ਪੂਰੀ ਸਾਰੀ ਫਿਲੋਸਫੀ ਖੁਰਾਕ ਹੈਗੀ ਹੈ ਸਾਰਾ ਸਨੈਰੀਓ ਹੈਗਾ ਇਹ ਅਸੀਂ ਖੁਰਾਕ ਦਾ ਕੀ ਮਿਜ਼ਾਜ ਰੱਖਣਾ ਮਿਜ਼ਾਜ ਇਹ ਰੱਖਣਾ ਕਿ ਜਿਸ ਤਰ੍ਹਾਂ ਤੁਹਾਡੇ ਕਬੂਤਰ ਖਿੱਚ ਸਕਦੇ ਫਿਰ ਤੁਹਾਡਾ ਕਬੂਤਰ 2 ਵਜੇ ਤੱਕ ਸਾਫ ਹੋਵੇ ਉਨੀ ਕੁ ਖੁਰਾਕ ਦਿਓਗੇ ਜਿੰਨਾ ਕੁ ਕਬੂਤਰ ਖਾ ਕੇ ਰਿਲੈਕਸ ਹੋ ਕੇ 2 ਵਜੇ ਤੱਕ ਸਾਫ ਹੋਵੇ 2 ਵਜੇ ਤੁਸੀਂ ਉਹਨੂੰ ਹਸਬੇ ਤਹਿਕਾ ਦਾਣਾ ਦਿਓ ਜਿਹੜਾ ਸੁਬਹਾ 5 ਵਜੇ ਤੱਕ ਸਾਫ ਹੋਵੇ ਤੁਹਾਨੂੰ ਪਲਟਾਉਣ ਦੀ ਵੀ ਜ਼ਰੂਰਤ ਨਾ ਪਵੇ ਜਦੋਂ ਤੁਸੀਂ ਜ਼ਿਆਦਾ ਕਬੂਤਰ ਦਿਓਗੇ ਨਾ ਜ਼ਿਆਦਾ ਕਬੂਤਰ ਨੂੰ ਡਾਇਟ ਦਿਓਗੇ ਨਾ ਸਵੇਰੇ ਕਬੂਤਰ ਉਡਾਉਣ ਲੱਗਿਆ ਪਲਟਾਉਣ ਲੱਗਿਆ ਵੀ ਕਬੂਤਰ ਤੰਗ ਹੁੰਦੇ ਨੇ ਹਰ ਬੰਦਾ ਪਲਟਾਉਣੇ ਨਹੀਂ ਜਾਣਦਾ ਕਬੂਤਰ ਸਹੀ ਗੱਲ ਹੈ ਔਰ ਕਣਕ ਬਾਜਰਾ ਇਹ ਤਾਂ ਬੰਦਾ ਪਲਟਾ ਸਕਦਾ ਨਾ ਭੋਰੇ ਪਲਟਾਏ ਜਾਂਦੇ ਨੇ ਅਤੇ ਨਾ ਛੇਤੀ ਖੁਰਾਕ ਵੀ ਪਲਟਾਈ ਜਾਂਦੀ ਜੇਕਰ ਖੁਰਾਕ ਵਿੱਚ ਤੁਸੀਂ ਕੋਈ ਹੋਰ ਚੀਜ਼ ਪਾਈ ਜਾਣਾ ਉਹ ਵੀ ਗੁੱਥਾ ਬਣ ਜਾਂਦੀ ਸਹੀ ਗੱਲ ਕਾਲੂਨ ਇੱਥੇ ਚੰਬੜ ਜਾਏਗੀ ਸਹੀ ਗੱਲ ਮੇਰਾ ਮਕਸਦ ਸੀ ਕਿ ਇਹ ਜਿਹੜੀ ਖੁਰਾਕ ਅਸੀਂ ਪਾਣੀ ਹੈ ਸੁਬਹਾ 4-5 ਵਜੇ ਲੋਕਾਂ ਦੇ ਡਿਫਰੈਂਟ ਟਾਈਮਿੰਗਸ ਨੇ 6 ਵਜੇ ਤੀਕਰ ਚੱਲਦੀ ਖੁਰਾਕ ਅਤੇ ਇਹਦਾ ਮਿਜ਼ਾਜ ਕੀ ਰੱਖਣਾ ਗਰਮ ਰੱਖਣਾ ਮੌਤ ਦੇ ਨਹੀਂ ਨਹੀਂ ਸਾਦੀ ਖੁਰਾਕ ਪਾਣੀ ਚਾਹੀਦੀ ਜਦੋਂ ਤੁਸੀਂ ਉਹਨੂੰ ਗਰਮ ਜ਼ਰਾ ਕੋ ਟੱਚ ਦਿਓਗੇ ਤੁਹਾਡੇ ਕਬੂਤਰ ਹਿੱਟਾਂ ਮਾਰਨੇ ਸ਼ੁਰੂ ਹੋ ਜਾਣਗੇ ਵਗਣੇ ਸ਼ੁਰੂ ਹੋ ਜਾਣਗੇ ਨਾ ਗਰਮ ਹੋਏਗੀ ਨਾ ਠੰਡੀ ਤੁਸੀਂ ਇੱਕ ਕਾਲੀ ਮਿਰਚ ਇੱਕ ਮਨੱਕਾ ਖੁਰਾਕ 'ਚ ਪਾ ਕੇ ਦੇ ਕੇ ਤੁਸੀਂ 2 ਦਿਨ ਦਿਓਗੇ 3ਰੇ ਦਿਨ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ ਤੁਹਾਡੇ ਕਬੂਤਰ ਲੰਮੇ ਉੱਡਣੇ ਸ਼ੁਰੂ ਹੋ ਜਾਣਗੇ ਲੰਮੇ ਉੱਡਣਗੇ ਤੁਸੀਂ ਖੁਰਾਕ ਸਾਦੀ ਪਾਓ ਇਹ ਲਾਸਟ ਦਿਨਾਂ ਦੇ ਵਿੱਚ
कबूतरों में जाके तुम जो तैयारी लैन देने एक दिन तुम खुराक मनके वाली देती है तो उस तो बाद कबूतरों तुम शाम से लैन दे तो कबूतर ताड़े लंबे उड़ते जाने। सही गल है। जिहड़ा कबूतर 7 बजे बहिंदा उहनूं तुसीं दुबारा 7 बजे तक नहीं ले जा सकदे, उहदे वास्ते तुहानूं बड़ी मेहनत चाहिए, दिन रात ही करना पवेगा। सही गल है। क्योंकि कबूतर अगर 7 बजे बैठा ना 42 गर्मी जी या 40 गर्मी च, उहनूं राती 12 बजे तक उहदे कोल बहना पवेगा तुहानूं। सही गल है। 12 बजे तक कबूतर पैरां ते नहीं आंदा। मैं 10 बजे वेखे कबूतर उलट पादियां लगदियां, असीं किसे दियां ही अपनी छत ते वेखियां, ते कबूतर एक दिन 2 बजे बैठा अगले दिन 10 बजे छत ना 9 बजे जालना वजा आ। ਇਹ ਫਿਰ ਬਹੁਤ ਹੀ ਬਾਜ਼ੀ ਦੇ ਕਰੀਬ ਜਾ ਕੇ ਕੋਈ ਖੁਰਾਕ ਸ਼ੇਅਰ ਕਰਨਾ ਚਾਹੀਦੀ। ਵੈਸੇ ਸਾਦੀ ਪਾਣੀ ਚਾਹੀਦੀ, ਸਾਦੀ ਪਾਣੀ, ਸਾਦੀ ਖੁਰਾਕ ਪਾਓ, ਬਿਲਕੁਲ ਸਾਦੀ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਡਾੜ ਨਹੀਂ। ਲਾਸਟ ਦਿਨਾਂ ਦੇ ਵਿੱਚ ਜਾ ਕੇ ਨਹੀਂ ਤੇ ਉਹ ਬਾਦੀ ਨਹੀਂ ਹੋਈਗੀ, ਨਹੀਂ ਕੋਈ ਚੱਕਰ ਨਹੀਂ। ਨਹੀਂ ਜਦੋਂ ਲਾਸਟ ਦਿਨ ਆ ਜਾਂਦੇ ਨੇ ਨਾ ਕੋਈ 15 ਦਿਨ ਰਹਿ ਗਏ ਨੇ ਬਾਦੀ ਦੇ, ਤੇ ਤੁਸੀਂ ਆਪਣਾ ਕੋਈ ਲਾਚੀ ਦਾ ਇਸਤੇਮਾਲ ਕਰ ਲਓ ਵੱਡੀ ਦਾ। ਲੋਕੀ ਤੇ ਵਿੱਚ ਬੜਾ ਕੁਛ ਪਾਉਂਦੇ ਜੇ, ਕੋਲ ਲੋਟੇ ਵੀ ਇਸਤੇਮਾਲ ਕਰਦੇ, ਸਰਦ ਚੀਨੀ ਕਰਦੇ ਨੇ, ਤਵਾ ਸ਼ੀਰ ਕਰਦੇ ਨੇ, ਬੜਾ ਕੁਛ ਕਰਦੇ ਨੇ ਖੁਰਾਕ 'ਚ ਇਸਤੇਮਾਲ। ਕਾਲੀ ਮਿਰਚ ਪਾਉਂਦੇ ਨੇ, ਕਾਲੀ ਮਿਰਚ ਪਾਉਣ ਨਾਲ ਕਬੂਤਰ ਉੱਤੋਂ ਨਹੀਂ ਆਏਗਾ। ਮੇਰਾ ਆਪਣਾ ਆਪਣਾ ਜਿਹੜਾ ਤੁਹਾਡਾ ਆਪਣਾ ਤਜਰਬਾ। ਸਹੀ ਗੱਲ ਹੈ ਜੀ। ਅਸੀਂ 5 ਕਾਲੀ ਮਿਰਚਾਂ ਪਾਉਂਦੇ ਹਾਂ, 10 ਪਾਉਂਦੇ ਹਾਂ, ਕਬੂਤਰ ਤਲਕ ਹੋ ਜਾਂਦਾ। ਤਲਕ ਹੋ ਜਾਂਦਾ। ਉਹ ਹੁੰਦੀ ਕਾਲੀ ਮਿਰਚ ਹੀ, ਮਗਰ ਕਾਲੀ ਮਿਰਚ ਨਹੀਂ ਹੁੰਦੀ, ਦੱਸਦੇ ਨਹੀਂ ਕਿਸੇ ਨੂੰ, ਉਹ ਸਰਦ ਚੀਨੀ ਹੁੰਦੀ ਹੈ, ਕਾਲੀ ਮਿਰਚ ਤਰ੍ਹਾਂ ਦੀ ਹੁੰਦੀ, ਫੋਕ ਹੁੰਦਾ, ਠੰਡੀ ਹੁੰਦੀ ਹੈ। ਲੋਕੀ ਉਹ 5 ਦਾਣੇ ਸੁੱਟਦੇ, 5 ਦਾਣੇ ਤੇ ਕਾਲੀ ਮਿਰਚ ਤੇ ਜ਼ਹਿਰ ਬਣ ਜਾਣਗੇ ਕਬੂਤਰਾਂ ਵਾਸਤੇ। ਉਹ ਸਰਦ ਚੀਨੀ ਨੂੰ ਕਾਲੀ ਮਿਰਚ ਬਣਾ ਦਿੰਦੇ ਕਿ ਕਿਸੇ ਨੂੰ ਪਤਾ ਨਾ ਚੱਲ ਜਾਵੇ। ਤਵਾ ਸ਼ੀਰ ਵੀ ਠੰਡੀ ਹੈ, ਲੋਕੀ ਇਹ ਵੀ ਖੁਰਾਕ ਝਲਕੀ ਫੁਲਕੀ ਕਿਸੇ ਟਾਈਮ ਚਲਾ ਦਿੰਦੇ ਨੇ, ਕੋਲ ਡੋਡੇ ਪਾ ਦਿੰਦੇ ਨੇ, ਉਹ ਵੀ ਠੰਡੇ ਨੇ, ਉਹ ਵੀ ਠੰਡੇ ਨੇ, ਮਗਰ ਹਰ ਤਰੀਕਾ ਬੰਦੇ ਦਾ ਆਪਣਾ। ਸਰ ਜੀ, ਵੈਸੇ ਠੰਡਕ ਕਬੂਤਰ ਦੇ ਮੈਦਾ ਖਰਾਬ ਕਰਦੀ ਆ, ਗਰਮੈਸ਼ ਜਾਂ ਕਹਿ ਲਓ ਤਲਖੀ? ਭਾਵੇਂ ਤਲਖੀ ਤਾਂ ਉਦੋਂ ਹੀ ਹੋਏਗਾ ਜਦੋਂ ਕਬੂਤਰ ਤਲਖ ਅੰਦਰੋਂ ਹੋਏਗਾ। ਜਦੋਂ ਉਹਦੀ ਦਿਲ ਦੀ ਧੜਕਣ ਠੀਕ ਨਹੀਂ ਹੋਏਗੀ ਕਬੂਤਰ ਤਲਕ ਹੋਏਗਾ। ਉੱਡਦਿਆਂ ਜਦੋਂ ਸਵੇਰੇ ਤੁਸੀਂ ਪੱਲਾ ਮਾਰਨ ਨਾ, ਜਿਸ ਕਬੂਤਰ ਉਸਤਾਦ ਨੇ ਸਾਂਭੇ ਹੋਣਗੇ ਨਾ, ਸਵੇਰੇ ਮੋਹਰਾਂ ਲਵਾਉਣ ਲੱਗੇ ਉਹਦੇ ਹੱਥ 'ਚ ਪਤਾ ਚੱਲ ਜਾਏਗਾ ਇਹਨੇ ਸਵੇਰੇ ਬਹਿਣਾ ਕਿ ਨਹੀਂ ਬਹਿਣਾ, ਉਸ ਕਬੂਤਰ ਦੀ ਚਾਲ ਚੱਲਣ ਤੋਂ ਪਤਾ ਚੱਲ ਜਾਂਦਾ। ਸਹੀ ਗੱਲ ਹੈ। ਉਹਦੇ ਦਿਲ ਦੀ ਧੜਕਣ ਤੇਜ਼ ਹੋਏਗੀ ਆਮ ਕਬੂਤਰਾਂ ਨਾਲ, ਉਹ ਤੁਹਾਨੂੰ ਸਵੇਰੇ ਦੱਸੇਗਾ ਕਿ ਸਾਡਾ ਮੌਤ ਉੱਤੇ ਬੈਠਾ। ਸਾਡੇ ਮੌਤ ਨੂੰ ਪੁੱਛ ਲਓ, ਸਵੇਰੇ ਪੱਲਾ ਹੀ ਵੱਜਦਾ ਕਹਿੰਦਾ ਫਲਾਣੇ ਕਬੂਤਰ ਨੇ ਅੱਜ ਨਹੀਂ ਆਉਣਾ। ਕਿਆ ਉਹਦਾ ਤਜਰਬਾ ਹੈਗਾ ਕਿ ਉਹਨੂੰ ਪਤਾ ਹੁੰਦਾ ਕਿ ਇਹ ਕਬੂਤਰ ਨੂੰ ਮੈਂ ਸਵੇਰੇ ਪਾਣੀ ਦਿੱਤਾ ਤਾਂ ਕਬੂਤਰ ਦੀ ਤਬੀਅਤ, ਦਿਲ ਦੀ ਧੜਕਣ ਤੇਜ਼ ਹੀ ਸੀ, ਸਾਰਿਆਂ ਨੂੰ ਉੱਤੇ ਉੱਤੇ ਹੋਏਗਾ ਕਬੂਤਰ। ਹਾਏ ਹਾਏ, ਧੜਕਣ ਦਾ ਵੀ ਸਹੀ ਗੱਲ ਹੈ, ਇਹ ਬੜਾ ਟਿਪ ਦਿੱਤੀ। ਲੋਏ ਦੋਸਤੋ, ਨੋਟ ਕਰ ਲਓ, ਬੜੀ ਅਹਿਮ ਟਿਪ ਹੈਗੀ ਹੈ ਕਬੂਤਰਬਾਜ਼ੀ ਲਈ। ਨਹੀਂ ਸਰ ਜੀ, ਬੜੀ ਵੱਡੀ ਟਿਪ ਦਿੱਤੀ ਹੈ। ਹੁਣ ਖੁਰਾਕ ਪਾਤੀ ਦੇ ਕਬੂਤਰਾਂ ਨੂੰ ਚੈੱਕ ਕਰਨਾ ਚਾਹੀਦਾ ਹੈ, ਆਉਂਦੇ ਹੀ ਉਹਨਾਂ ਨੂੰ ਦਾਣਾ ਸੁੱਟ ਦਿੱਤਾ ਤੇ ਯਾਰ 2:30 ਵੱਜ ਗਏ 3 ਵੱਜ ਗਏ ਨੇ, ਕਿ ਇਹ ਹੁਣ ਦਾਣਾ ਪਾਓ, ਖੁਰਾਕ ਖਿੱਚ ਗਿਆ। ਕਬੂਤਰਾਂ ਨੂੰ ਚੈੱਕ ਕਰਨਾ ਚਾਹੀਦਾ ਯਾਰ, ਕਬੂਤਰ ਕਿਉਂ ਨੁੱਕਰ 'ਚ ਲਾ ਕੇ ਬੈਠਾ, ਕੀ ਵਜ੍ਹਾ ਹੈਗੀ, ਉਹਨੂੰ ਚੈੱਕ ਕਰੋ, ਖੁਰਾਕ ਉਹ ਖਿੱਚੀ ਨਹੀਂ ਉਹਨੇ, ਖੁਰਾਕ ਉੱਥੇ ਹੀ ਨਾ, ਉਹ ਗੁੱਥਾ ਬਣ ਜਾਂਦੀ। ਸਰ ਫਰਜ਼ ਕਰ ਲਓ ਅਗਰ ਖੁਰਾਕ ਨਹੀਂ ਖਿੱਚੀ ਤੇ ਕੋਈ ਐਸਾ ਟ੍ਰੀਟਮੈਂਟ ਦੱਸੋ ਕਿ ਜਿਹੜਾ ਬੜਾ ਫਾਇਦੇਮੰਦ ਹੋਏ, ਕਬੂਤਰ ਸਾਫ਼ ਵੀ ਹੋਈਏ, ਖੁਰਾਕ ਵੀ ਖਿੱਚੇ ਔਰ ਆਪਣੀ ਹਜਾਸ਼ ਬਾਸ਼ ਤਬੀਅਤ 'ਚ ਵੀ ਆਈਏ। ਦੇਖੋ ਜੀ, ਕਬੂਤਰ ਨੂੰ ਪਲਟਣਾ ਹੀ ਪੈਣਾ ਹੈਗਾ। ਅੱਛਾ, ਜੇ ਦਾਣਾ ਤੇ, ਕਿਉਂਕਿ ਅਸੀਂ ਉਹਦਾ ਮੂੰਹ ਖੋਲ੍ਹ ਕੇ ਸੁੰਘਣਾ ਹੈਗਾ, ਜੋ ਸਮੈਲ ਆ ਰਹੀ ਉਹਨੂੰ ਪਲਟਣਾ ਹੀ ਪੈਣਾ ਹੈਗਾ, ਤਬੀਅਤ ਉਹਦੀ ਅੱਗੇ ਤੋਂ ਅੱਗੇ ਖਰਾਬ ਹੀ ਹੋਣੀ। ਜਦੋਂ ਖੁਰਾਕ ਬਈ ਹੋ ਜਾਏਗੀ ਨਾ, ਕਬੂਤਰ ਆਪਣੇ ਪੈਰਾਂ 'ਤੇ ਨਹੀਂ ਆਉਣਾ, ਪਲਟ ਦਿਓ, ਪਲਟ ਕੇ ਜ਼ਰਾ ਪੋਟ ਬੰਦ ਕਰ ਜਾਏਗਾ, ਸਾਈਡ 'ਤੇ ਛੱਡ ਦਿਓ। ਅਗਰ ਸੁੱਜਿਆ ਕਬੂਤਰ ਹੈ ਫਿਰ ਤੁਸੀਂ ਉਹਨੂੰ ਅਰਕ ਦੇ ਸਕਦੇ ਹੋ, ਫਿਰ ਉਹਨੂੰ ਥੋੜ੍ਹਾ ਜਿਹਾ ਅਰਕ ਦਿਓ, ਉਹਨੂੰ ਛੱਡ ਦਿਓ, ਉਹ ਫਿਰ ਆਪਣਾ ਕੋਈ ਮਾਦੀ ਛੱਡੋ, ਫਿਰ ਉਹ ਜਿਹੜਾ ਨਾ ਬੋਲਣਾ, ਇਹਨਾਂ 100 ਗੱਲਾਂ ਦੀ ਇੱਕੋ ਹੀ ਗੱਲ ਹੈਗੀ ਜੀ, ਜਿੰਨੀ ਚੱਕਰ ਤੁਸੀਂ ਕਬੂਤਰਾਂ ਨਾਲ ਕਬੂਤਰ ਨਹੀਂ ਨਾ ਬਣਨਾ, ਉਨੀ ਚੱਕਰ ਤਜਰਬਾ ਤੁਹਾਨੂੰ, ਜਿੰਨੀ ਚੱਕਰ ਤੁਸੀਂ ਪ੍ਰੈਕਟੀਕਲ ਨਹੀਂ ਨਾ ਕਰਨਾ, ਉਨੀ ਚੱਕਰ ਤਜਰਬਾ ਨਹੀਂ ਆਉਣਾ। ਤੁਸੀਂ ਵੱਡੇ ਤੋਂ ਵੱਡੇ ਉਸਤਾਦਾਂ ਕੋਲ ਬਹਿ ਜਾਓ, ਜੇ ਉਹ ਤੁਹਾਡੇ ਸਾਹਮਣੇ ਪ੍ਰੈਕਟੀਕਲ ਨਹੀਂ ਨਾ ਕਰਨ ਦਾ, ਤੁਸੀਂ ਬੁਕਾ। ਦੇਖੋ, ਸਵੇਰ ਮੈਂ 4 ਵਜੇ ਆ ਜਾਣਾ ਛੱਤ ਦੇ ਉੱਤੇ, 4 ਵਜੇ ਆ ਜਾਣਾ ਤੇ ਮੈਨੂੰ ਸ਼ਾਮ 8 ਵੱਜਣੇ ਨੇ, ਤੁਸੀਂ ਇਹ ਵੇਖੋ 8 ਵੱਜਣੇ ਨੇ, ਤੇ ਪਿੱਛੇ ਕਹਿ ਕੇ ਆਉਣਾ ਘਰ ਕਿ ਮੈਨੂੰ ਕਾਲ ਨਹੀਂ ਕਰਨੀ। ਕਬੂਤਰਬਾਜ਼ੀ ਇਹੋ ਜਿਹੀ ਚੀਜ਼ ਹੈਗੀ ਹੈ, ਵਿੱਚ ਉਸਤਾਦ ਆਏ ਨੇ ਉੱਥੇ ਜਦੋਂ ਮਾਸ਼ਾਅੱਲਾ ਚੈਂਪੀਅਨ ਹੋਏ, ਹੁਣ ਬਾਜ਼ੀਆਂ ਜਿੱਤੀਆਂ, ਕਿਉਂ ਜੀ ਕੀ ਕਿਹਾ ਉਹਨਾਂ ਨੇ ਕਿ ਉਸਤਾਦ ਰਾਣਾ ਨੇ ਟਾਈਮ ਦਿੱਤਾ ਹੈਗਾ ਕਬੂਤਰਬਾਜ਼ੀ, ਕਹਿੰਦੇ ਇਹਨੂੰ ਟਾਈਮ ਤਾਂ ਪਹਿਲੇ ਸੁਬਾਹ 4 ਵਜੇ ਆਉਣਾ, ਜਿਹਨੇ ਜਾਣਾ ਸ਼ਾਮ ਨੂੰ 8 ਵਜੇ, ਤੇ ਕਬੂਤਰਬਾਜ਼ੀ ਤੇ ਨਾਲੇ ਭੈਣ ਇੱਕ ਗੱਲ ਹੋ ਰਹੀ ਜੇ, ਕਬੂਤਰਬਾਜ਼ ਕਦੀ ਕਿਸੇ ਦਾ ਪੁੱਤਰ ਮਾਂ ਪਿਓ ਨਹੀਂ ਕਹਿੰਦਾ ਸਾਡਾ ਪੁੱਤਰ ਕਬੂਤਰਬਾਜ਼ ਬਣੇ, ਉਹਦੀ ਕੀ ਵਜ੍ਹਾ ਹੈਗੀ ਹੈ ਕਿ ਇਹ ਸ਼ੌਕ ਦੇ ਵਿੱਚ ਟਾਈਮ ਦਾ ਆਇਆ। ਸਹੀ ਗੱਲ, ਇੱਕ ਤਾਂ ਮੁਕੰਮਲ ਤਾਂ ਹੈ ਹੀ ਨਹੀਂ, ਮਿਸਾਲ ਦੇ ਤੌਰ 'ਤੇ ਮੈਂ ਚੈਂਪੀਅਨ ਹੋ ਗਿਆ ਤਾਂ ਹੁਣ ਅੱਗੇ ਕੋਈ ਕਬੂਤਰਬਾਜ਼ੀ ਖਤਮ, ਇਹ ਮੁਕੰਮਲ ਨਹੀਂ ਹੈਗੀ, ਇਹ ਮੁਕੰਮਲ ਹੋਈਗੀ ਹੀ ਨਹੀਂ। ਅੱਜ ਇਹ ਮੇਰੇ ਕੋਲ ਉੱਡ ਗਏ ਨੇ, ਕੱਲ੍ਹ ਉਹਦੇ ਕੋਲ ਉੱਡ ਗਏ ਨੇ, ਪਰ ਜਿੱਥੇ ਕਿਸੇ ਕੋਲ ਸੈੱਟ ਬਣ ਗਿਆ ਉਹਦੇ ਉੱਡ ਗਏ, ਨਹੀਂ ਤਾਂ ਲੋਕਾਂ ਦਾ ਸੈੱਟ ਬਣਦੇ 10-10 ਸਾਲ ਲੰਘ ਜਾਂਦੇ। ਕਬੂਤਰਬਾਜ਼ੀ ਵੀ ਐਵੇਂ ਨਹੀਂ ਹੋਈ, ਇਹਨਾਂ ਨੇ ਸਾਥ ਦਿੱਤਾ, ਮੈਂ ਸਾਥ ਦਿੱਤਾ, ਉਹਨੇ ਫਲਾਣੇ ਨੇ ਸਾਥ ਦਿੱਤਾ, ਕਬੂਤਰਬਾਜ਼ੀ ਇਸ ਤਰ੍ਹਾਂ ਹੀ। ਕਬੂਤਰਬਾਜ਼ੀ ਭਾਵੇਂ ਟੀਮ ਵਰਕ, ਹੁਣ ਤਾਂ ਬਹੁਤ ਜ਼ਿਆਦਾ,
फिर कबूतर कबूतर अगर कबूतर ठंडा कर दोगे कबूतर 12 घंटे उड़ के आया कबूतर जुड़िया जाएगा जेडे लोग कहते ने कबूतर लिया के एसी थले रख दो भी बेकार जे मर जाएगा कबूतर वो कबूतर पैरों से नहीं आएगा कबूतर अंदर बंद खुडे च जाएगा तो कबूतर अपने वजूद में छेगा फिर पानी खिंचेगा दाना पानी उन्हें उदो खिंचना जो बिलकुल उन्हें गर्म हो जाना अंदर दरवाजा गुम्मे च अंदर लग जाना गुम्मे च लगना हाँ की खास वजह हैगी गुम्मा ही क्यों जरूरी है क्योंकि असं मुख्तलिफ उस्तादा वेख्या उन्होंने खुडिया बल्कि वेंटिलेशन बड़ी बड़ी खूबसूरत रखी हुई है फिर एग्जोस्ट लाए हुए ने उन्होंने रिजल्ट भी आ रहे हैं फाइनल रिजल्ट हर बंदे दे जांदे हर बंदे दा तरीका कर अपना ही साडे जिहड़ी कबूतरबाजी असीं ते कहिंदे दम पुख्त होना चाहिए दम पुख्त कबूतरबाजी का रूल है असीं नहीं देखते कि सवेरे 9 बजे बैठा तो कल साजी बाजी है तो इहनूं जरा प्यार कर लो तो उहनूं कर लो कोई प्यार प्यूर नहीं हुंदा और जे कोई कहे ना तो मैं साधा डाया सी वह भी झूठ हुंदा जे साधे वाला भी दौर खत्म हैगा जे साधा कौन डांदा जे इज्जत ना वध के किते को कुछ आएगी सही गल जिन्हें पूरा साल दाणा पाया 2 लाख का दाणा पाया तो कबूतर डा रहा तो तुन के डाएगा सही गल छेड़ना उहनूं भी है पिछले असू दे तीन तो पार ही सत्ते कबूतर बह रहे मेरे मौत ने कहा उन्हें कहा साजी सवेरे उंजी डा दे 5 बजे तक उंजी कबूतर बह रहे मैं कहा नहीं यार भेजदा नहीं गा अंदरला मैं कहा डाने नहीं दो ही बैठे सी 4 बजे तो पार 5 सामने खलो के गायब हो गए सामने खलोते नेरे ते लाए ही नहीं कदी भाए ए ते हुण आ के पंगे पै गए नेरियां दे नहीं ते पहले किते सी हुण ते बहंदे ने नेरियां जी नेरियां दी हुण ते गर्मी हुण ते पहला 7 तो पार बैन ला पिया जी नेरियां दी गेम हुण ते गर्मी है भावें 40 टेंपरेचर भावें 45 है ही नेरे दी गेम नेरे च हर किसी का रोज ही नहीं 45 टेंपरेचर च भी तुसी देखोगे तुहानू आवाज आएगी फलाने दा इन्ने वे बैठा 7 तों पार फलाने दा 7 तों पार टाइमो बाद सही गल है अच्छा उस्ताद जी बड़ी शदीद गर्मी पै रही है और कबूतर एक बैठा 12 बजे एक बैठा 2 बजे एक बैठा शाम नू 5 बजे तीनों कबूतर कंडीशन फर्क होने कंडीशन च फर्क होगा जिसम च फर्क होगा जिसम च फर्क होगा फिर इन्हें तबीयत एकदम फर्क आएगा 7-5 बजे वाले की हो रही 2 बजे वाले की हो रही 12 बजे वाले की हो रही ਅਸੀਂ ਇਹਨਾਂ ਤਿੰਨਾਂ ਕੰਡੀਸ਼ਨਾਂ ਨੂੰ ਕਿਸ ਤਰ੍ਹਾਂ ਸਾਂਭਣਾ ਹੈ ਕਿਸ ਤਰ੍ਹਾਂ ਤਿੰਨਾਂ ਕਬੂਤਰਾਂ ਨੂੰ ਉਹਨਾਂ ਦੇ ਜਿਸਮ ਦੇ ਹਿਸਾਬ ਨਾਲ ਭਾਵੇਂ ਉਹਨਾਂ ਨੂੰ ਖੁਰਾਕ ਮਿਲੇ ਉਹਨਾਂ ਨੂੰ ਦੇਖੋ ਕਿਹੜਾ ਕਬੂਤਰ ਖੁਰਾਕ ਜ਼ਿਆਦਾ ਖਿੱਚਣ ਦਾ ਕਿਹੜਾ ਘੱਟ ਖਿੱਚਣ ਦਾ ਕਈ ਕਬੂਤਰ ਬੜੇ ਸਲੋ ਖੁਰਾਕ ਖਿੱਚਦੇ ਨੇ ਉਹਨਾਂ ਕਬੂਤਰਾਂ ਦੇ ਜਿਸਮ 'ਚ ਫਰਕ ਆ ਜਾਏਗਾ ਜਿਹੜੇ ਕਬੂਤਰਾਂ ਦਾ ਹਾਜ਼ਮਾ ਅੰਦਰ ਚੱਲ ਰਿਹਾ ਹੈਗਾ ਉਹ ਚੰਗਾ ਰਹੇਗਾ ਅੱਛਾ ਜਿਨ੍ਹਾਂ ਦਾ ਹਾਜ਼ਮਾ ਚੰਗਾ ਉਹ ਕਬੂਤਰ ਵੀ ਚੰਗਾ ਰਹੇਗਾ ਇਹ ਤਾਂ ਪਹਿਲੇ ਹਾਜ਼ਮਾ ਤਾਂ ਪਹਿਲੇ ਜਿਹਦਾ ਹਾਜ਼ਮਾ ਨਹੀਂ ਠੀਕ ਹੈਗਾ ਉਹ ਕਬੂਤਰ ਤੁਹਾਡੇ ਵਾਸਤੇ ਕਿਸੇ ਟਾਈਮ ਵੀ ਤੰਗ ਕਰੇਗਾ ਅੱਛਾ ਭੌਂਕੇ ਵੀ ਬਹਿ ਸਕਦਾ ਜੇਕਰ ਕਈ ਕਬੂਤਰ ਐਸੇ ਹੁੰਦੇ ਨੇ ਜਿਹੜੇ ਉਤੋਂ ਸਾਰਾ ਕੁਝ ਛੱਡ ਕੇ ਆ ਜਾਂਦੇ ਨੇ ਸਵੇਰੇ 6 ਵਜੇ ਉੱਡੇ ਨੇ 12 ਵਜੇ 1 ਵਜੇ ਤਾਲਾ ਮਾਰਦੇ ਬੁੰਡ ਟੋਲੇ ਮਾਰਦੇ ਆ ਕੇ ਬਹਿ ਜਾਂਦੇ ਨੇ ਜਦੋਂ ਤੁਸੀਂ ਉਹਨੂੰ ਸਾਂਭਣਾ ਫਿਰ ਉਹਨੇ ਉੱਥੇ ਵੜਨਾ ਜਿੱਥੇ ਕਿਸੇ ਨੇ ਵੀ ਨਹੀਂ ਆਉਣਾ ਫਿਰ ਉਹਨੇ ਨਿਕਲਣੀ ਸ਼ਾਮ ਨੂੰ ਉਹਦਾ ਜਿਸਮ ਭਾਰਾ ਹੈ ਜਿਹੜਾ ਜਿਸਮ ਛੱਡ ਕੇ ਆ ਰਿਹਾ ਉਹ ਜਦੋਂ ਖੋਖਲਾ ਹੋਏਗਾ ਉਹਨੇ ਉਦੋਂ ਹੀ ਬਹਿਣਾ ਤੇ ਜਿਹੜਾ ਰੋਜ਼ ਸ਼ਾਮ ਨੂੰ ਬਹਿ ਰਿਹਾ ਉਹ ਤੇ 10 ਦਿਨਾਂ ਦਾ ਮਹਿਮਾਨ ਹੋਏਗਾ ਇਹ ਵੀ ਤੁਸੀਂ ਦੇਖਣਾ ਸਹੀ ਗੱਲ ਜਿਹੜਾ ਰੈਗੂਲਰ ਕਬੂਤਰ ਉੱਡ ਰਿਹਾ ਪਿਆ ਨਾ 7 ਵਜੇ 7 ਵਜੇ 2-4-5-10 ਪੜਕਾਂ ਦੇ ਫਾਰਗ ਹੋ ਜਾਏਗਾ ਜਿਹੜਾ 12 ਵਜੇ ਬਹਿ ਰਿਹਾ ਨਾ ਤੁਹਾਡਾ ਕਬੂਤਰ ਉਹ ਐਂਡ ਤੇ ਅੱਗੇ ਆਣਾ ਸਹੀ ਗੱਲ ਹੈ ਬੀ ਟੀਮ ਹੀ ਅੱਗੇ ਆਉਂਦੀ ਹੁੰਦੀ ਦੇਖੋ ਜੀ ਉਹਨੇ ਅੱਜ 12 ਵਜੇ ਬਹਿ ਗਿਆ ਉਹਨੇ ਫਿਰ 4 ਵਜੇ ਦੀ 5 ਵਜੇ ਦੀ ਫੜਕ ਦੇ ਦੇਣੀ ਅੱਗੋਂ ਫਿਰ ਥੱਲੇ ਆ ਜਾਏਗਾ ਫਿਰ ਅਗਲੀ ਫੜਕ ਦੇ ਦੇਣੀ ਔਰ ਕਈ ਕਬੂਤਰ ਮੇਰੇ ਇੱਥੇ ਪ੍ਰੈਕਟੀਕਲ ਹੋਏ ਨੇ ਕਿ 10 ਵਜੇ ਤੋਂ ਉੱਤੇ ਜਾਂਦੇ ਹੀ ਨਹੀਂ ਸੀ ਜਦੋਂ ਪੱਲਾ ਮਾਰਾ ਰੋਜ਼ ਉੱਡ ਰਹੇ ਨੇ ਬਿਲਾ ਨਾ ਗਈ ਜਦੋਂ ਹਫ਼ਤੇ ਦੀ ਰਾਤ ਨੂੰ ਸਾਹਮਣੇ ਉਹ 3 ਟੱਪ ਕੇ ਬੈਠੇ ਟ੍ਰੇਨਿੰਗ ਜਿਹੜੀ ਦਿੰਦੇ ਹੋ ਰੋਜ਼ ਉਡਾਨ ਦੀ ਦਿੰਦੇ ਹੋ ਰੋਜ਼ ਉਡਾਨ ਦੀ ਪਾਇਨ ਉਹਨੀ ਚੱਕਰ ਤੇ ਕਬੂਤਰ ਨੂੰ ਮਾਫੀ ਨਹੀਂ ਦੇਣੀ ਚਾਹੀਦੀ ਜਿੰਨੀ ਚੱਕਰ ਉਹਦਾ ਜਿਸਮ ਨੰਗਾ ਨਾ ਹੋ ਜਾਏ ਥੱਲੇ ਆਏ ਹਾਏ ਹਾਏ ਕਬੂਤਰ ਬੰਦਾ ਹੀ ਪਾ ਤਾਂ ਆਏ ਆਚਾ ਨੇ ਕਬੂਤਰ ਨੇ ਜਦੋਂ ਚਟਿਆਈ ਮਾਰਨੀ ਨਾ ਪਿੱਛੋਂ ਕਬੂਤਰ ਸਮਝੋ ਕਿ ਬਣ ਰਿਹਾ ਹੈ ਅਤੋ ਛਾਲੀ ਕਬੂਤਰ ਅੱਜ ਅੱਛਾ ਚਟਿਆਈ ਬਿਲਕੁਲ ਮਾਰ ਲੈ ਤੇ ਉਹਨੂੰ ਖੁਰਾਕ ਤੇ ਲਾਣਾ ਚਾਹੀਦਾ ਬਿਲਕੁਲ ਕਬੂਤਰ ਜਿੰਨੀ ਚੱਕਰ ਵਗੇਗਾ ਨਹੀਂ ਉਹਨੀ ਚੱਕਰ ਖਰਾ ਉਹ ਹਜ਼ਮ ਹੀ ਨਹੀਂ ਕਰੇਗਾ ਅਕਸਰ ਕਬੂਤਰ ਹੁੰਦਾ ਨਾ ਇੱਕ ਦਿਨ ਮਾਰੀਏ
ਚਟਿਆਈ ਤੇ ਉਹਨੂੰ ਖੁਰਾਕ ਲਾਤੀ ਨਹੀਂ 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 ਕੁਝ ਕਬੂਤਰ ਚਾਰ ਚਾਰ ਪੰਜ ਪੰਜ ਦਿਨ ਚਟਿਆਈ ਮਾਰਦੇ ਨੇ ਭਾਈ ਨੂੰ ਕਬੂਤਰ ਹਲੇ ਸ਼ੁਰੂ ਹੀ ਹੋਏ ਹੁੰਦੇ ਨੇ ਉਹ ਬਣਦਾ ਨਹੀਂ ਨਾ ਕਬੂਤਰ ਤੁਸੀਂ ਨਾੜੀ ਤੇ ਵੇਖਣਾ ਉਹ ਡਾ ਡਾ ਕੇ ਐਸੇ ਖਰੋਟ ਹੋਏ ਹੋਣਗੇ ਅਜੀ ਨਾ ਫੜੀ ਖਰੋਟ ਹੋਏ ਹੋਣਗੇ ਕਬੂਤਰ ਤੁਸੀਂ ਵੇਖੋਗੇ ਯਾਰ ਬੜਾ ਮਜ਼ਬੂਤ ਹੀ ਗਿਆ ਤੇ ਉਹ ਕਬੂਤਰ ਉੱਤੇ ਆਪਣਾ ਜਿਸਮ ਛੱਡ ਕੇ ਆ ਰਿਹਾ ਤੇ ਜਿਹੜਾ ਕਬੂਤਰ 5 ਵਜੇ ਦਾ ਬਹਿੰਦਾ ਹੋਏਗਾ ਉਹਦਾ ਜਿਸਮ ਉਹ ਨਹੀਂ ਹੋਏਗਾ ਉਹ ਬਿਲਕੁਲ ਲਿਫਾਫਾ ਹੀ ਹੋਏਗਾ ਯਾਰ ਇਹਦਾ ਵੇਟ ਕੋਈ ਨਹੀਂ ਉਹ ਕਬੂਤਰ ਹੌਲਾ ਹੋਏਗਾ ਤੇ ਜਿਹੜਾ ਕਬੂਤਰ ਹੌਲਾ ਹੋਏਗਾ ਨਾ ਉਹਦਾ ਕਿਸੇ ਟਾਈਮ ਵੀ ਡਾਊਟ ਹੋਏਗਾ ਕਿਉਂਕਿ ਬੁੱਲਾ ਜਿਹੜਾ ਹੁੰਦਾ ਜ਼ੋਰਵਾਰ ਹੁੰਦਾ ਬੁੱਲੇ ਦੇ ਅੱਗੇ ਲੱਗਾ ਕਬੂਤਰ ਪਤਾ ਵੀ ਬੜੀ ਬੜੀ ਦੂਰ ਜਾ ਡਿੱਗਦਾ ਮੋਟਾ ਕਬੂਤਰ ਬੁੱਲਾ ਚੀਰਦਾ ਲੱਕ ਭੰਨੇਗਾ ਉਹਦੇ ਬੁੱਲੇ ਚੋਂ ਨਿਕਲ ਆਏਗਾ ਜਿਹੜਾ ਫੋਕਾ ਕਬੂਤਰ ਹੋਏਗਾ ਅੱਗੇ ਲੱਗ ਗਿਆ ਤੇ ਲੱਗ ਗਿਆ ਉਹ ਲੱਗ ਗਿਆ ਮਤਲਬ ਕਿ ਡੇਢ ਕੁ ਬਦਨ ਹੋਣਾ ਚਾਹੀਦਾ ਜਿਸਮ ਦਾ ਛੱਡ ਕੇ ਆਵੇ ਕਬੂਤਰ ਕਦੀ ਕਬੂਤਰ ਮੁੱਕ ਕੇ ਨਾ ਆਵੇ 90% ਕਬੂਤਰ ਮੁੱਕ ਕੇ ਆਉਂਦੇ ਨੇ ਜਿਹੜਾ ਕਬੂਤਰ ਜਿਸਮ ਛੱਡ ਕੇ ਆਏਗਾ ਨਾ ਮੋਟਾ ਤਾਜ਼ਾ ਆਏਗਾ ਉਹ ਹੀ ਅੱਗੋ ਹਿੱਟ ਦੇ ਥੋੜ੍ਹਾ ਆਪਣਾ ਜਿਸਮ ਰੱਖ ਕੇ ਮੋਟਾ ਰੱਖ ਕੇ ਆਵੇ ਜਿਹਨੂੰ ਤੁਸੀਂ ਉਹਨੂੰ ਫੋਕਾ ਕਰ ਦਿੱਤਾ ਤੇ ਪਿੱਛੇ ਕੀ ਰਹਿ ਗਿਆ ਇਹ ਤਾਂ ਟੈਕਨੀਕ ਹੈ ਨਾ ਚਲੋ 7 ਬਾਜ਼ੀਆਂ ਵਾਲੀ ਨਹੀਂ ਨਹੀਂ ਪਿਆਰਿਆਂ 'ਚ ਵੀ ਭਾਵੇਂ ਨਾ ਜੀ ਹੋਣਾ ਚਾਹੀਦਾ ਪਿਆਰਿਆਂ ਜੀ ਤੁਹਾਡਾ ਕਬੂਤਰ 11-12 ਵਜੇ ਦਾ ਸੈੱਟ ਹੋਣਾ ਚਾਹੀਦਾ 11 ਵਜੇ ਤੋਂ ਲੈ ਕੇ 12-1 ਵਜੇ ਤੱਕ ਪੂਰੇ ਹੋਣ ਜਦੋਂ ਤੁਸੀਂ ਬਾਜ਼ੀ ਵਾਲੇ ਦਿਨ ਛੇੜੋ ਪਹਿਲਾਂ ਹੀ 2 ਤੋਂ ਪਾਰ ਪਵੇ 4-5 ਵਜੇ ਦੇ ਘਰ 'ਚ ਪੂਰੇ ਹੋਣ ਨਾ ਕੋਈ ਐਵਰੇਜ ਫੜੇ ਬਾਜ਼ੀ ਕੋਈ ਗੱਲ ਨਹੀਂ ਜੇ ਪੜੇ ਲੇਕਿਨ ਹੁਣ ਉਸਤਾਦ ਜੀ ਨੇਰੇ ਉਸਤਾਦ ਜੀ ਹਰ ਹੁਣ ਤੁਸੀਂ ਪੰਜਾਬ ਲੈਵਲ ਦੀ ਗੱਲ ਨਾ ਕਰੋ ਅਗਰ ਲਾਹੌਰ ਦੇ 'ਚ 5-7 ਛੱਤ ਉੱਡਦੀ ਹੈ ਨਾ ਤੇ ਹਨੇਰੇ ਦੇ 'ਚ 5-7 ਛੱਤਾਂ 'ਤੇ ਜਾਂਦੇ ਜੀ ਹਨੇਰੇ ਦੇ 'ਚ 5-10 ਛੱਤਾਂ 'ਤੇ ਹੁੰਦੇ ਨੇ ਐਂ ਨਹੀਂ ਗਾ ਕਿ 500 ਛੱਤ ਉੱਡਣ ਦੇ 500 ਦੇ 7 ਪਾਰ ਬਹਿ ਗਏ 10-12 ਛੱਤਾਂ ਹੋਣਗੀਆਂ ਜਿਹਨਾਂ ਦੇ ਕਬੂਤਰ ਹਨੇਰੇ 'ਚ ਬਹਿਣਗੇ ਅਗਰ 30 ਛੱਤਾਂ ਉੱਡ ਰਹੀਆਂ ਨਾ 3 ਛੱਤਾਂ ਦੀ ਤੁਸੀਂ ਕੱਪ ਟੂਰਨਾਮੈਂਟ ਆਬਾਦੀ ਦਾ ਵੇਖ ਲੈਣਾ ਤੁਸੀਂ ਇੱਕ ਇਲਾਕੇ ਦੀ ਆਬਾਦੀ ਦਾ ਵੇਖ ਲੈਣਾ ਇੱਕ ਜਾਂ 2 ਬੰਦਿਆਂ ਦੇ ਕਬੂਤਰ 7 ਟੱਪੇ ਹੋਣਗੇ ਨਹੀਂ ਤਾਂ 12-2, 2.5, 3 ਵਜੇ ਤੱਕ ਪੂਰ ਹੋਣਗੇ ਕਿਸੇ ਦੇ 5 ਨਹੀਂ ਆਉਣਗੇ ਕਿਸੇ ਦੇ 3 ਨਹੀਂ ਆਉਣਗੇ ਕਿਉਂਕਿ ਉਸਤਾਦ ਵੀ ਤਾਂ ਅੱਜ ਕੱਲ੍ਹ ਅੱਲਾ ਦੀ ਰਹਿਮਤ ਹੈ ਨਾ ਅੱਲਾ ਦੀ ਰਹਿਮਤ ਸਹੀ ਗੱਲ ਹੈ ਉਹ ਘਰੋਂ 7 ਗੋਲੀਆਂ ਲਿਆਉਂਦੇ ਨੇ ਉਹਨੂੰ ਨਹੀਂ ਪਤਾ ਹੁੰਦਾ ਇਹਨੂੰ ਕਿਹੜੀ ਦੇਣੀ ਤੇ ਇਹਨੂੰ ਕਿਹੜੀ ਦੇਣੀ ਸ਼ਾਮ ਵਾਲੇ ਨੂੰ ਵੀ ਉਹੀ ਦੁਪਹਿਰ ਵਾਲੇ ਨੂੰ ਵੀ ਉਹੀ ਸਵੇਰ ਵਾਲੇ ਨੂੰ ਵੀ ਉਹ ਤੇ ਇੰਜ ਹੀ ਚੱਲਦਾ ਸਾਰੇ ਇੰਜ ਹੀ ਕਰਦੇ ਨੇ ਅੱਲਾ ਮਾਫੀ ਦੇਵੇ ਹੁਣ ਤੇ ਭਾਇਨ ਜਿਸ ਤਰ੍ਹਾਂ ਦਾ ਮਹਿੰਗਾਈ ਦਾ ਦੌਰ ਜੇ ਲੋਕਾਂ ਕੋਲ ਦਾਣਾ ਨਹੀਂ ਪੂਰਾ ਹੋ ਰਿਹਾ ਹੁਣ ਤੇ ਲੋਕੀ ਕਬੂਤਰ ਛੱਡਦੇ ਪਏ ਨੇ ਸਹੀ ਗੱਲ ਹੈ ਬੜੇ ਲੋਕ ਖਤਮ ਕਰਦੇ ਸ਼ੁਰੂ ਕਰਦੇ ਭਾਇਨ ਛੱਡ ਗਏ ਨੇ ਲੋਕੀ ਸਹੀ ਗੱਲ ਲੋਕੀ ਕਬੂਤਰ ਬਾਜ਼ੀ ਖਤਮ ਕਰ ਗਏ ਵਾਹ ਸਹੀ ਮੈਦਾ ਖਰਾਬ ਹੋਇਆ ਠੀਕ ਹੋ ਜਾਂਦਾ ਬਾਜ਼ੀਆਂ ਦੇ ਵਿੱਚ ਹਰ ਚੀਜ਼ ਠੀਕ ਹੋ ਜਾਂਦੀ ਅੱਛਾ ਜੀ ਮਜਾਜ ਤੁਹਾਨੂੰ ਸਮਝ ਨਾ ਪਏਗਾ ਕਬੂਤਰ ਦਾ ਕਿ ਕਬੂਤਰ ਕਿਸ ਤਰ੍ਹਾਂ ਪਤਾ ਚੱਲਦਾ ਹੈ ਭਾਇਨ ਤੁਹਾਡੇ ਸਾਹਮਣੇ ਕਬੂਤਰ ਫਿਰਦਾ ਦੱਸ ਦੇਗਾ ਜਿਸ ਕਬੂਤਰ ਨੂੰ ਕੋੜਾ ਬਦਾਮ ਹੋਏਗਾ ਮੱਥੇ ਤੋਂ ਵਾਲ ਚੁੱਕ ਕੇ ਬੈਠੇਗਾ ਸਵੇਰੇ ਰਾਤ ਨੂੰ ਤੁਸੀਂ ਉਹਨੂੰ ਖੁਰਾਕ ਦਿੱਤੀ ਹੈ ਨਾ ਰਾਤ ਨੂੰ ਤੁਸੀਂ ਦੇਖ ਲੈਣਾ ਮੱਥੇ ਤੋਂ ਵਾਲ ਚੁੱਕ ਲੇਗਾ ਉਹ ਆਪਣਾ ਮੂੰਹ ਭੈੜਾ ਬਣਾ ਲੇਗਾ ਤੁਹਾਨੂੰ ਨਜ਼ਰ ਆ ਜਾਏਗਾ ਕਿ ਇਹਨੇ ਮੂੰਹ ਭੈੜਾ ਬਣਾਇਆ ਅੱਜ ਜਿਸ ਕਬੂਤਰ ਦੇ ਅੰਦਰ ਕੋੜਾ ਬਦਾਮ ਹੋਏਗਾ ਨਾ ਉਹ ਇੱਥੋਂ ਵਾਲ ਚੁੱਕੇਗਾ ਮੱਥਾ ਪੂਰਾ ਆਪਣਾ ਨੰਗਾ ਕਰੇਗਾ ਕਿ ਮੈਂ ਕੋੜਾ ਬਦਾਮ ਖਾਧਾ ਅੱਜ ਅੱਛਾ ਤੇ ਉਹ ਕੋੜਾ ਬਦਾਮ ਹੀ ਮੈਦੇ ਦਾ ਖਰਾਬ ਕਰਨ ਦੀ ਵਜ੍ਹਾ ਮੈਦਾ ਜਦੋਂ ਖਰਾਬ ਹੋਏਗਾ ਕੋੜਾ ਬਦਾਮ ਚਲਾ ਜਾਏਗਾ ਕੋੜੇ ਬਦਾਮ ਦੀ ਵਜ੍ਹਾ ਤੇ ਕਾਲੀ ਕਬੂਤਰ ਬਾਜ਼ਾਂ 'ਚ ਤੇ ਕਾਲੀ ਅੱਲਾ ਦੀ ਰਹਿਮਤ ਨਾਲ ਵੈਸੇ ਹੀ ਬੜੀ ਹੁੰਦੀ ਹਾਏ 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 ਇੱਕ ਡੰਡੇ ਦੇ ਹੱਥ ਹੁੰਦਾ ਦੂਜਾ ਕਹਿੰਦਾ ਉਹ ਪਾਣੀ ਫੜ ਲਿਆ ਆਈ ਹੋਏ ਫਲਾਣਾ ਫੜ ਲਿਓ ਕਬੂਤਰ ਉਹਨੂੰ ਛੱਡ ਦੇ ਉਹਨੂੰ ਫੜ ਲਈ ਸਾਧ ਬਾਹਰ ਖੱਪ ਰਿਹਾ ਹੁੰਦਾ ਓਏ ਹੌਂਸਲਾ ਕਰੋ ਕੋਈ ਚੱਕਰ ਹੀ ਜਜ਼ਬਾਤੀ ਸਹੀ ਮੈਦਾ ਖਰਾਬ ਹੋ ਗਿਆ ਕਬੂਤਰਾਂ ਦਾ 2 ਦਾ ਹੋ ਗਿਆ ਆਪਣਾ ਪੋਟਰ ਹੋ ਗਏ ਨੇ ਗੁੱਛੀ ਮਾਰ ਗਏ ਨੇ ਬਹਿ ਗਏ ਨੇ ਨੁਕਰੇ ਲੱਗ ਗਏ ਨੇ ਕਬੂਤਰ ਨੂੰ ਪਲਟਾਈਦਾ ਉਸ ਤੋਂ ਬਾਅਦ ਕੋਈ ਦਵਾਈ ਕੋਈ ਅਰਕ ਸ਼ਰਕ ਕੋਈ ਦਈਦਾ ਪ੍ਰੋਪਰ ਇੱਕ ਟ੍ਰੀਟਮੈਂਟ ਦੱਸੋ ਤਾਂ ਕਿ ਜਿਹੜੇ ਵੇਖਣ ਵਾਲੇ ਸਾਡੇ ਭਰਾ ਨੇ ਉਹਨਾਂ ਦਾ ਫਾਇਦਾ ਹੋਈਏ ਦੱਸੋ ਜੀ ਸਾਜੀ ਦੇਖੋ ਕਿ ਉਹ ਹੁਣ ਬਾਜ਼ੀ ਦੇ 2 ਦਿਨ ਰਹਿ ਗਏ ਨੇ ਅਤੇ ਕਬੂਤਰ ਦਾ ਪਾਊਡਰ ਹੋ ਗਈ ਹੈ ਬਾਜ਼ੀ 'ਚ ਵੀ ਉਹ ਪਾਉਣਾ ਅਤੇ ਤੁਸੀਂ ਆਪਣਾ ਆਲੂ ਬਹਾਰਾ ਲੈ ਲਓ ਅਤੇ ਅਨਾਰਦਾਣਾ 50 ਰੁਪਏ ਦਾ ਆਲੂ ਬਹਾਰਾ ਲੈ ਲਓ ਸੁੱਕਾ ਆਲੂ ਬਹਾਰਾ ਅਤੇ 30 ਰੁਪਏ ਦਾ ਅਨਾਰਦਾਣਾ ਲੈ ਲਓ ਅਨਾਰਦਾਣੇ ਨੂੰ ਤੁਸੀਂ ਕੁੱਟ ਲਓ ਤਕਰੀਬਨ ਕੋਈ 15-20 ਮਿੰਟ ਲੱਗ ਜਾਣੇ ਬੜਾ ਜ਼ੋਰ ਲੱਗਣਾ ਉਹਨੂੰ ਕੁੱਟਣ ਲੱਗਣਾ ਹਾਂ ਉਹਦਾ ਬੀ ਬੜਾ ਸਖਤ ਹੁੰਦਾ ਸਖਤ ਹੁੰਦਾ ਅਤੇ ਉਹਦਾ ਆਲੂ ਬਹਾਰੇ ਦਾ ਗੁੱਦਾ ਲਾ ਲਓ ਸੁੱਕੇ ਦਾ ਜਦੋਂ ਉਹ ਸਹੀ ਤਰ੍ਹਾਂ ਉਹ ਖੁਸ਼ਕ ਵਾਲਾ ਲੈਣਾ ਉਹ ਹਲਕਾ ਜਿਹੜਾ ਤਾਰ ਹੁੰਦਾ ਉਹ ਲੈਣਾ ਆਲੂ ਬਹਾਰਾ ਸੁੱਕਾ ਆਲੂ ਬਹਾਰਾ ਜਿਹੜਾ ਸੁੱਕਾ ਬਿਲਕੁਲ ਅਤੇ ਉਹਦਾ ਸਾਰਾ ਗੁੱਦਾ ਲਾ ਲੈਣਾ ਜਦੋਂ ਅਨਾਰਦਾਣਾ ਬਰੀਕ ਹੋ ਜਾਵੇ ਮੁੜ ਕੇ ਉਹਨੂੰ ਉਹਦੇ ਵਿੱਚ ਪਾ ਕੇ ਅਤੇ ਚੰਗੀ ਤਰ੍ਹਾਂ ਕੁੱਟ ਲਓ ਉਹਦਾ ਇਹ ਇੰਨਾ ਕੁ ਪੇੜਾ ਬਣਾ ਲਓ ਅਤੇ ਜਿ ਡਬਲ ਦਾਣਾ ਨਹੀਂ ਹੁੰਦਾ ਡਬਲ ਦਾਣਾ ਚਨੇ ਦਾ ਕਬੂਤਰ ਨੂੰ ਪਲਟ ਕੇ ਅਤੇ ਉਹ 10 CC ਪਾਣੀ ਦੇ ਕੇ ਅਤੇ ਗੋਲੀ ਦੇ ਦਿਓ ਫਿਰ ਉਹਨੂੰ ਗਰਮੈਸ਼ ਦੇਣੀ ਹੈ ਕੁਛ ਨਹੀਂ ਦੇਣਾ ਉਹਨੂੰ ਛੱਡ ਦਿਓ ਅੰਦਰ ਅੱਲਾ ਦੀ ਮਿਹਰਬਾਨੀ ਨਾਲ 10-15 ਮਿੰਟ ਦੇ ਵਿੱਚ ਉੱਥੇ ਆਪਣੀ ਕੰਡੀਸ਼ਨ 'ਚ ਆ ਜਾਏਗਾ ਹਰ ਸ਼ੈ ਖਿੱਚੇਗਾ ਇਹ ਸਮਝ ਲਓ ਕਿ ਉਹ ਨੁਸਖਾ ਹੈਗਾ ਜੇ ਜਿਹੜਾ ਕਿ ਉਸਤਾਦ ਰਿਆਜ਼ ਸਭ ਤੋਂ ਵੱਡਾ ਇੱਥੇ ਕਾਰੀਗਰ ਸੀ ਪਾਕਿਸਤਾਨ ਦੇ ਵਿੱਚ ਮੈਂ ਉਹਦਾ ਸ਼ਾਗਿਰਦ ਰਿਹਾ ਹਾਂ ਉਸਤਾਦ ਰਿਆਜ਼ ਦਾ ਸਭ ਤੋਂ ਵੱਡਾ ਉਸਤਾਦ ਸੀ ਉਸਤਾਦ ਰਿਆਜ਼ ਸ਼ਾਹੀ ਮੱਲੇ ਦਾ
ਦੋ ਹੀ ਪਾਰਟੀਆਂ ਹੋਈਆਂ ਨਾ ਸਾਰੇ ਹੱਥ ਸਾਥ ਫ੍ਰੀ ਹੋ ਬੇਸਿਕਲ ਮੇਨ ਤੇ ਸਾਥ ਆਏ ਸੀ ਨਾ ਜਿਹੜੇ ਉਹਨਾਂ ਦਾ ਨੁਸਖਾ ਮੈਂ ਇਹ ਆਖਰੀ ਸ਼ਗਿਰਦ ਉਹਨਾਂ ਦਾ ਹੋਇਆ ਸੀ ਮੇਰੇ ਇੱਥੇ ਇੱਥੇ ਹੱਥਾਂ 'ਚ ਦਮ ਦਿੱਤਾ ਮੇਰੇ ਉਸਤਾਦ ਨੇ ਉਸ ਤੋਂ ਬਾਅਦ ਮੈਂ ਆਪਣਾ ਪਾਰਟੀ ਬਦਲੀ ਕਿਉਂਕਿ ਉਸਤਾਦ ਜੀ ਮੇਰੇ ਮਰ ਗਿਆ ਮੈਂ ਪਾਰਟੀ ਤਾਂ ਫਿਰ ਬਦਲਣੀ ਸੀ ਹਾਂ ਸਹੀ ਸਹੀ ਵਾਹ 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 ਉਸ ਤੋਂ ਬਾਅਦ ਫਿਰ ਖੁਰਾ ਮੈਦਾ ਖਾਲੀ ਹੋ ਗਿਆ ਮੂੰਹ ਮਾਰੇਗਾ ਤੇ ਉਹਨੂੰ ਖੁਰਾਕ ਦੇਣੇ ਮੂੰਹ ਨਹੀਂ ਉਹਨੂੰ ਪਾਣੀ ਵੀ ਦੇਣਾ ਕਬੂਤਰ ਭੁੱਖਾ ਹੈਗਾ ਤੇ ਬਿੱਠਾ ਵੀ ਖਾਣ ਲੱਪੇਗਾ ਨਾ ਕਬੂਤਰ ਨੂੰ ਭੁੱਖ ਵੀ ਨਹੀਂ ਰਹਿਣੀ ਚਾਹੀਦੀ ਕਬੂਤਰ ਹਮੇਸ਼ਾ ਭੁੱਖਾ ਰਹੋ ਇਹ ਗੋਲੀ ਐਸੀ ਹੈ ਅੱਲਾ ਦੀ ਮਿਹਰਬਾਨੀ ਨਾਲ ਇਹ ਤੁਸੀਂ ਅਜ਼ਮਾ ਲੈਣਾ ਆਪਣੇ ਉੱਤੇ ਵੀ ਬੜੀ ਮਜ਼ੇਦਾਰ ਹੈ ਤੁਸੀਂ ਇਹ ਕਦੇ ਖਾ ਕੇ ਵੇਖਣਾ ਡਬਲ ਟ੍ਰਿਪਲ ਗੋਲੀ ਇੰਨੀ ਵੱਡੀ ਬੜੀ ਗੋਲੀ ਨਾ ਤੁਸੀਂ ਵੀ ਖਾ ਕੇ ਵੇਖਣਾ ਤੁਹਾਨੂੰ ਵੀ ਦੱਸੇਗੀ ਉਹ ਕਿ ਮੈਂ ਕੀ ਹੋ ਗਿਆ ਹਾਂ ਸਾਰੀਆਂ ਬਿਮਾਰੀਆਂ ਤੇ ਮਿਹਦੇ ਤੇ ਸ਼ੁਰੂ ਨਹੀਂ ਹਾਂ ਸਹੀ ਮਿਹਦੇ ਨੇ ਇਹਨੂੰ ਲੋਹਾ ਕਰ ਦੇਣਾ ਇਸ ਤਰ੍ਹਾਂ ਕਰਕੇ ਤੁਸੀਂ ਭੋਰੇ ਪਾਣੇ ਨੇ ਇਹਨੂੰ ਥੋੜੇ ਭੋਰੇ ਪਾਣੇ ਨੇ ਉਸ ਤੋਂ ਬਾਅਦ ਇਨਸ਼ਾਅੱਲਾ ਤੁਸੀਂ ਸਵੇਰੇ ਨੂੰ ਖੁਰਾਕ ਦਿਓ ਕਬੂਤਰ ਉੱਥੇ ਦਾ ਉੱਥੇ ਜਿਹੜੇ ਲੋਕਾਂ ਦੇ ਕਬੂਤਰ ਮਰਨ ਦੀ ਜ਼ਿਆਦਾ ਇਸ਼ੂ ਹੈ ਨਾ ਕਿ ਲੋਕ ਕਹਿੰਦੇ ਯਾਰ ਸਾਡੇ ਕਬੂਤਰ ਹਰ ਸਾਲ ਵਾਇਰਸ ਆ ਜਾਂਦਾ ਵਾਇਰਸ ਵੀ ਉਸ ਵਜ੍ਹਾ ਤੋਂ ਆਉਂਦਾ ਜਦੋਂ ਕਬੂਤਰ ਫੰਗਸ ਵਾਲਾ ਦਾਣਾ ਪਾਉਂਦੇ ਨੇ ਲੋਕ ਆਪਣੇ ਦਿਲੋਂ ਦਾਲ ਦਾਣਾ ਲਿਆਉਂਦੇ ਨੇ ਉਹ ਜੋ ਉਹਨਾਂ ਨੇ ਮਕਈ ਪੀਸੀ ਹੁੰਦੀ ਉਹ ਰੰਗ ਦਿੱਤਾ ਹੁੰਦਾ ਉਹਨੂੰ ਸਪਰੇਟ ਵਾਲਾ ਉਹ ਜਿਹੜਾ ਜਿਹੜਾ ਕਬੂਤਰ ਖਾਂਦਾ ਬਾਅਦ 'ਚ ਸਵੇਰੇ ਲੱਗਾ ਹੋਇਆ ਹੁੰਦਾ ਮੇਰੇ ਕਹਿਣ ਨਾਲ ਦਾਣਾ ਧੋ ਕੇ ਪਾਓ ਇਨਸ਼ਾਅੱਲਾ ਅੱਲਾ ਦੀ ਮਿਹਰਬਾਨੀ ਕਦੀ ਬਿਮਾਰੀ ਨਹੀਂ ਆਏਗੀ ਬਿਮਾਰੀ ਨਹੀਂ ਆਏਗੀ ਜ਼ਿਹਨ 'ਚ ਗੱਲ ਪਾ ਲੈਣਾ ਆਏ ਹਾਏ ਹਾਏ ਸਹੀ ਗੱਲ ਕਦੀ ਕੋਈ ਟੀਕਾ ਨਹੀਂ ਲਾਇਆ ਐਵੇਂ ਲੋਕ ਕਹਿੰਦੇ ਫਲਾਣਾ ਟੀਕਾ ਲੈ ਫਲਾਣਾ ਲੈ ਕਦੀ ਕੋਈ ਟੀਕਾ ਨਹੀਂ ਸਿਰਫ ਕਬੂਤਰ ਟ੍ਰੀਟਮੈਂਟ ਬੜੇ ਬੜੇ ਤਜਰਬੇ ਕੀਤੇ ਨੇ ਟ੍ਰੀਟਮੈਂਟ ਪੂਰੀ ਕਰੀ ਹਾਂ ਬੜੇ ਤਜਰਬੇ ਕੀਤੇ ਨੇ ਇਹਨਾਂ ਨੇ ਬੱਚੇ ਪਲਵਾਣੇ ਸੁੱਕੀਆਂ ਰੋਟੀਆਂ ਲਵੋ ਛਾਣ ਬੁਰਾ ਕੁੱਟ ਕੇ ਬੱਚਾ ਪਲਿਆ ਦੇਖੋ ਹਾਂ ਲੱਤੀਕਰ ਵੇਖ ਲੋ ਇਹ ਆਪਣਾ ਛਾਣ ਬੁਰੇ ਦੀ ਰੋਟੀ ਪਾ ਰਹੇ ਨੇ ਤੇ ਬੱਚੇ ਵੇਖ ਲੋ ਕੋਈ ਕਮਜ਼ੋਰ ਨਹੀਂ ਪਲਦਾ ਇਹਨਾਂ ਦਾ ਬੱਚਾ ਕਦੀ ਨਹੀਂ ਕਮਜ਼ੋਰ ਪਲਿਆ ਉਹਨੂੰ ਭਿਓ ਲੈਣਾ ਛਾਣ ਨਾ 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 ਚੱਟੂ ਵੱਟਾ ਰੱਖਿਆ ਟੁੰਡਾ ਰੱਖਿਆ ਕੁੱਟ ਕੇ ਪਾ ਬਰੀਕ ਕਰਕੇ ਅੱਗੇ ਪਾ ਦੇਣੀ ਹੈ ਉਸ ਤੋਂ ਬਾਅਦ ਉਹਨਾਂ ਨੇ ਰੱਜਣਾ ਜਦੋਂ ਪਾਣੀ ਰੱਜ ਕੇ ਪੀਣਾ ਨਾ ਕਬੂਤਰ ਨੇ ਚੋਗਾ ਦੇਣਾ ਹੈ ਨਾ ਤੇ ਬੱਚਾ ਫੁੱਲ ਕੇ ਉਹਦੇ ਅੰਦਰ ਰੋਟੀ ਇੰਜ ਕਰਕੇ ਹੋ ਜਾਣੀ ਐਡਾ ਵੱਡਾ ਪੋਟ ਹੋ ਜਾਣਾ ਹਾਂ ਫਿਰ ਹਲਦੀ ਪਾ ਦਿੰਦੇ ਹਾਂ ਰੋਟੀ ਦੇ ਵਿੱਚ ਸਹੀ ਗੱਲ ਹੈ ਹਲਦੀ ਦੇ ਵਿੱਚ ਜਿਹੜੇ ਕਬੂਤਰੀਆਂ ਨਹੀਂ ਆਂਡੇ ਦਿੰਦੀਆਂ ਜਿਹੜਾ ਤੁਹਾਡਾ ਕਬੂਤਰ ਬਿਲਕੁਲ ਆਂਡੇ ਨਹੀਂ ਨਾ ਦਿੰਦਾ ਤੁਸੀਂ ਹਲਦੀ ਆਟੇ ਦੇ ਵਿੱਚ ਹਲਦੀ ਦੀਆਂ ਗੋਲੀਆਂ ਬਣਾ ਕੇ ਦੇਣੇ ਸ਼ੁਰੂ ਕਰੋ ਆਟੇ ਮਾਦੀਆਂ ਆਂਡੇ ਦੇਣ ਲੱਗ ਪੈਣੀਆਂ ਮਾਸ਼ਾਅੱਲਾ ਬੜੀਆਂ ਚੀਜ਼ਾਂ ਨੇ ਪੁਰਾਣੇ ਬੜੇ ਜਿਹੜੇ ਸਾਲਨ ਪਾ ਦਿਓ ਆਲੂ ਪਾ ਦਿਓ ਉਬਲੇ ਹੋਏ ਤੁਹਾਡੇ ਕਬੂਤਰ ਫਿੱਟ ਰਹਿਣਗੇ ਅੱਛਾ ਕੁਝ ਲੋਕ ਐ ਵੀ ਸੀ ਆਲੂਆਂ ਦੇ ਵਿੱਚ ਨਾ ਮਿਰਚ ਤੇ ਨਮਕ ਨਮਕ ਮਿਰਚ ਪੀ ਕੇ ਇਹਨਾਂ ਨੂੰ ਹਲਦੀ ਪੀ ਕੇ ਪਾ ਦਿੰਦੇ ਹੁੰਦੇ ਸੀ ਅੱਛਾ ਉਸਤਾਦ ਜੀ ਆਖਰੀ ਗੱਲ ਫਿਰ ਉਸ ਤੋਂ ਬਾਅਦ ਕਬੂਤਰ ਵਿੱਠ ਰੋਕ ਗਿਆ ਔਰ ਸ਼ਦੀਦ ਰੋਕ ਗਿਆ ਇਹਨੂੰ ਤੁਸੀਂ ਖਰਾਬ ਕਹਿ ਲਓ ਇਹਨੂੰ ਤੁਸੀਂ ਮਾਲਕ ਦੀ ਕੁਤਾਹੀ ਕਹਿ ਲਓ ਇਹਨੂੰ ਤੁਸੀਂ ਅਨਾੜੀ ਦੀ ਕੁਤਾਹੀ ਕਹਿ ਲਓ ਜਾਂ ਇਹਨੂੰ ਉਸਤਾਦੀ ਕਹਿ ਲਓ ਕੁਛ ਲੋਕਾਂ ਦੀ ਉਸਤਾਦੀ ਵੀ ਫੇਲ ਹੋ ਜਾਂਦੀ ਕਬੂਤਰ ਵਿੱਠ ਰੋਕ ਗਿਆ ਉੱਡ ਕੇ ਆਇਆ ਉਹਦੇ ਨਾਲ ਵੱਲਾ ਆਲਮ ਕੀ ਕੀਤਾ ਵਿੱਠ ਰੋਕ ਗਿਆ ਉਹਨੂੰ ਤੁਸੀਂ ਹਜ਼ਾਰ ਟਸ਼ਨ ਕਰ ਲਿੱਤੇ ਨੇ ਕਬੂਤਰ ਵਿੱਠ ਨਹੀਂ ਚਲਾ ਰਿਹਾ ਅਤੇ ਅਸੀਂ ਕੀ ਅਸੀਂ ਟ੍ਰੀਟਮੈਂਟ ਕਰਾਂਗੇ ਸਰ ਜੀ ਵੇਖੋ ਅਸੀਂ ਬੈਠੇ ਹਾਂ ਲੋਕਾਂ ਦਾ ਭਲਾ ਕਰਨ ਵਾਸਤੇ ਚਲੋ ਅੱਜ ਤੁਹਾਡੇ ਕੋਲ ਆਏ ਹਾਂ ਤੁਹਾਡੇ ਕੋਲ ਨੇਕੀ ਲਵਾਂਗੇ ਲੋਕਾਂ ਨੂੰ ਦੇਵਾਂਗੇ ਅਤੇ ਚਲੋ ਕੋਈ ਦੁਆ ਦੇਗਾ ਹੀ ਨਾ ਤੁਹਾਨੂੰ ਵੀ ਦੇਗਾ ਸਾਨੂੰ ਵੀ ਦੇਗਾ ਅਤੇ ਇਹ ਵੈਸੇ ਹੀ ਸਦਕਿਆ ਜਾ ਰਹੀ ਹੈਗਾ ਅਤੇ ਤੁਸੀਂ ਠੰਡਾ ਪਾਣੀ ਗੁਲਾਬ ਮੂੰਹ 'ਚ ਭਰ ਕੇ ਨਾ ਫੂਕ ਮਾਰੋ ਦੋ ਮਿੰਟਾਂ ਬਾਅਦ ਬਿੱਠ ਮਾਰ ਦਿਓ ਪਿੱਛੇ ਹੁੰਦੇ ਪਿੱਛੇ ਹੋ ਫੁੱਲ ਠੰਡਾ ਫੁੱਲ ਠੰਡਾ ਪਾਣੀ ਮੂੰਹ 'ਚ ਭਰ ਕੇ ਫੁਹਾਰਾ ਮਾਰੋ ਉਸ ਟਾਈਮ ਕਬੂਤਰ ਇੰਜ ਹੋਣਾ ਸ਼ੁਰੂ ਮਾਰ ਦਿਓ ਕੰਨਾਂ 'ਚ ਤੀਲੀ ਮਾਰਨ ਵਾਲੀ ਨਹੀਂ ਹੁੰਦੀ ਉਸ ਸਰੋਂ ਦੇ ਤੇਲ 'ਚ ਭੇਜ ਕੇ ਨਾ ਥੋੜ੍ਹੀ ਜਿਹੀ ਇਸ ਤਰ੍ਹਾਂ ਕਰਕੇ ਲਾ ਬੱਤੀ ਦੇ ਦਿਓ ਹਾਂ ਉਹਦੇ ਨਾਲ ਇਨਸ਼ਾਅੱਲਾ ਅੱਲਾ ਦੀ ਮਿਹਰਬਾਨੀ ਨਾਲ ਤੋਬਾ ਕਰਕੇ ਕਹਿੰਦਾ ਵਾ ਇਨਸ਼ਾਅੱਲਾ ਬਿੱਠ ਮਾਰ ਦੇ ਭਾਵੇਂ ਉੱਡ ਉੱਡ ਕੇ ਖੁਸ਼ਕ ਹੋ ਜਾਂਦਾ ਜਾਨ ਉਹਦਾ ਜਿਸਮ ਦਾ ਪਾਣੀ ਘੱਟ ਜਾਂਦਾ ਪਾਣੀ ਘੱਟ ਜਾਂਦਾ ਪਾਣੀ ਇਹ ਵਿੱਠ ਤੇ ਇੱਕ ਜਗ੍ਹਾ ਪੋਲੀ ਕਰ ਦੇਗੀ ਇਹ ਵਿੱਠ ਵਾਲੀ ਜਗ੍ਹਾ ਜਿਹੜੀ ਪਾਣੀ ਨਾਲ ਨਰਮ ਹੋ ਨਰਮ ਹੋ ਜਾਣੀ ਹੈ ਤੇਲ ਵੀ ਤੁਸੀਂ ਦੱਸ ਜ਼ੋਰ ਲਾਉਂਦਾ ਵਿੱਠ ਨਹੀਂ ਨਿਕਲਦੀ ਇਹ ਭਾਈ ਅੰਦਰ ਨੁਕਸ ਵੀ ਪੈਂਦਾ ਮਾਦੀਆਂ ਪਿੱਛੇ ਬਾਹਰ ਕੱਢਣ ਲੱਗ ਪੈਂਦੀਆਂ ਨੇ ਮੱਝਾਂ ਕੱਢਣ ਲੱਗ ਪੈਂਦੀਆਂ ਨੇ ਉਹਦੀ ਕੀ ਵਜ੍ਹਾ ਹੁੰਦੀ ਇਹੀ ਵਜ੍ਹਾ ਹੁੰਦੀ ਕਿ ਅੰਦਰ ਗਰਮੀ ਹੋ ਗਈ ਤੇ ਉਹ ਜ਼ੋਰ ਲਾਉਣਾ ਸ਼ੁਰੂ ਕਰਤਾ ਜਾਨਵਰ ਅੰਦਰ ਤਰ ਹੋਏਗਾ ਕਦੀ ਇਸ ਤਰ੍ਹਾਂ ਨਹੀਂ ਕਰੇ ਵਾਹ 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 ਸਾਜੀ ਗਰਮ ਕਰਨ ਦਾ ਵੀ ਕੋਈ ਤਰੀਕਾ ਦੱਸੋ ਗਰਮ ਕਰਨ ਦਾ ਤਰੀਕਾ ਠੰਡੇ 500 ਤਰੀਕਾ ਗਰਮ ਕਰਨ ਦਾ ਮੈਡੀਸਨ ਤੁਹਾਡੇ ਕੋਲ ਨੇ ਜਿਹੜੀ ਮਰਜ਼ੀ ਮੈਡੀਸਨ ਦਿਓ ਗਰਮ ਹੀ ਕੋਈ ਦੱਸੋ ਤੁਸੀਂ ਕੋਈ ਸਦਕਾ ਜਾਰੀ ਆ ਵੀ ਦੇ ਦਿਓ ਕੋਈ ਦੇਸੀ ਦੱਸਣਾ ਦੇਸੀ ਦੱਸ ਦਿਓ ਮੈਡੀਸਨ ਦੱਸ ਲਈ ਸਰ ਜੀ ਦੋ ਅਰਕ ਲੈ ਲਓ ਜਿਹਦੇ 'ਚ ਇੱਕ ਗੁਲਾਬ ਦਾ ਅਰਕ ਲੈ ਲਓ ਇੱਕ ਆਜ਼ਬਾਨ ਦਾ ਅਰਕ ਲੈ ਲਓ ਚਾਰ ਗੋਲੀਆਂ ਲੈ ਲਓ ਮੋਟੀਵਾਲ ਡਾਲਟਾ ਗਾਰਡਨ ਮੈਥਕਪਾਲ ਅਤੇ ਮਾਡਰਨ ਚਾਰ ਗੋਲੀਆਂ ਪੀਸ ਕੇ ਤੁਸੀਂ ਅਰਕ 'ਚ ਪਾ ਲਓ 'ਚ ਦੋ ਦੋ ਸੀਸੀ ਦੇ ਕੇ ਦੇਖੋ ਕਬੂਤਰ ਸ਼ਾਮ ਹੀ ਉੱਡੇ ਜਿਹੜਾ ਨਹੀਂ ਵੀ ਉੱਡਦਾ ਉਹ ਵੀ ਉੱਡੇਗਾ ਅੱਛਾ ਇਹ ਕਿੰਨੇ ਵਜੇ ਟੁੱਟਿਆ ਹੋਵੇ ਰਾਤ ਨੂੰ 10 ਵਜੇ ਦੇ ਦਿਓ ਸਵੇਰੇ ਉੱਡਣ ਲੱਗਿਆ ਸਾਦਾ ਪਾਣੀ ਦੇ ਕੇ ਡਾਲ ਦੋ ਸੀਸੀ ਦੇਣਾ ਸਿਰਫ ਦੋ ਸੀਸੀ ਅਗਰ ਕਬੂਤਰ ਸ਼ਾਮ ਨੂੰ ਚਾਰ ਤਿੰਨ ਚਾਰ ਦੇ ਘਰਾਂ 'ਚ ਬਹਿ ਰਹੇ ਉਹਨਾਂ ਅੱਛੇ ਸੀ ਤਿੰਨ ਚਾਰ ਵਾਲੇ ਨਹੀਂ ਦੇਣੇ ਉਹਨੂੰ ਦੇਣੀ ਜਿਹੜਾ 9-10 ਵਜੇ ਵਾਲਾ ਹਾਂ
क्योंकि कबूतर का मजा आता जो थले वाला होते वाला देखे चार बजे बेचारा बैठ दे कोई की लैना उन्होंने अगर माड़ा छेड़ना तो एक्सी सी नेरा कर जाएगा या निकलेगा ही नहीं कहो लो जी दादी नुकसान समाया तो आए दो थोड़ा दो जरा कबूतर दो जो मोटा है जोड़ा कबूतर बुनटोले मार दियो मेडिसन कबूतर उड़ के आएगा घर वाह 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 क्या बात हर एक कबूतर की सोच खत्म कर देगा हर एक कबूतर के अंदर का सिस्टम ठीक कर देगा मेडिसन कबूतर गर्म करेगी ठंडे पानी बनाने भी तरीके ने अरक ठंडे पानी बनाने पुराने जिन्ने सतासी अरक हाले भी असं अरक यूज करने असं अरक भी मेडिसन ठंडिया चीज़ा पाने तवाशीर पाने ओले बेड़े पाने मेहंदी के पत्ते पाने अलग मेहंदी के पत्ते कोई बंदा नहीं दसेगा तुहानू काला पानी जो मेहंदी के पत्तिया नहीं होंगे अच्छा मेहंदी के पत्ते अरक च होंगे ने मेडिसन पाने जी काला पानी आ गया कबूतर शाम उठ गया हाँ यही ठंडा सारा कुछ ओले बेड़े ठंडे ने तवाशीर ठंडी है अरक ठंडे ने वो तुम गर्म मेडिसन पाते हो गर्म सर्द हो गया जो कबूतर लगेगा कबूतर उड़ के आएगा हाय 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 वाह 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 लो जी दोस्तों उम्मीद करना इदा शौक शिकार इंटरव्यू तुहानू पसंद आया मिलने नई वीडियो च नए शौक दे नाल खुदा हाफिज़।